बेशक एक ना हंजू पींज पूंजी ते ना ही देवी दिलासा, बेशक एक ना हंजू पूंजी ते ना ही देवी दिलासा, तक भी ला एक वारी सजना परत के इधर पासा, इश्क तेरे दियां सूणा दिल मेरे विच रड़कन, डरदा मारा वाज ना कड़ा बन ना जावे हासा। उन्हां दियां उड़ीकां दे विच सह जांदे ने मुकदे, तत्ते दुध दे अंदर जिवें खुरदा जाए पतासा, उन्हां दा मुख देखण लई हुण किहड़ा पज बनावां, उन्हां दा मुख देखण लई हुण किहड़ा पज बनावां, लगदा हुण तां मजनू बन के फड़ना पैना कासा, लगदा हुण तां मजनू बन के फड़ना पैना कासा। इकबाल राहत साहब दीआं इह लाइनां ने जी बहुत ही वधिया, इहनां दे नाल मैं हाजर हां जगतार सिंह जग्गी। सब तो पहलां जस पंजाबी देखण वाले ते पंजाबी मां बोली नूं प्यार करन वाले प्यारे प्यारे पंजाबियों नूं मेरे वालों हमेशा ही तरह प्यार भरी सत श्री अकाल, नमस्कार, आदाब, सलाम, हैलो है ते नाल नाल बहुत बहुत निघा स्वागत अज्ज दे इस लाइव शो दे विच। मैं माफ़ी चाहुंदा कि कल दा शो जिहड़ा सी उह सानूं रिकॉर्ड लाउणा पिया, कारण उहदा इह सी वी कल फ्रेजनो हो गए सी ते उत्थे आउंदे आउंदे ट्रैफिक दे विच लेट हो गए ते शो दा टाइम जिहड़ा सी उह लंघ गया सी, इस करके कल लाइव शो नहीं कर सके, तुहाडियां कालां नहीं लै सके, तुहाडे नाल गलबात नहीं कर सके। चलो असीं फ्रेजनो गए, उत्थे बहुत सारे दोस्तों मित्रों पंजाबियों मिले हैं, बिजनेसमैन को भी गए हैं, आम जिहड़े साडे मित्र प्यारे ने उन्होंने मिले हैं, सब का बहुत बहुत धन्यवाद करते हैं, बड़ा प्यार बड़ा सब ने उत्थे सत्कार जिहड़ा दिता। गल करिए जी अज्ज दे शो की, जो गल करिए आपां तां शो दे विच अज्ज भी उही गल्लां बातां होणगियां, मुकदी गल ये है भी अक्सर उही गल्लां होंदियां। कई बार ना असी कोई गल करदे करदे उहदी गल इन्नी कु कर लैंदे आ, मुड़ के कोई मतलब वड्डी गल भी होवे तो उहदे बारे गल करनी थोड़ी जी अजीब जी लगदी जां औखी लगदी, जां इह कह दईए वी थक जिहे लग रहे आ, थक गए होंदे जिवें बंदे। चलो पर फिर भी गल्लां तां करनी आईआं, प्रोग्राम पूरा करना, नाल दी नाल तुहाडियां कालां लैणियां उह जरूर अज्ज भी लवांगे। तो उदू पहलां इक दो जे गल्लां कर लईए, करोना की गल आपां करिए तां भारत दे विच अज्ज कहिंदे रोज़ ही कहिंदे जी अज्ज रिकॉर्ड टुट गया नवें केसां दा, रोज़ ही कहिंदे जी अज्ज जिहड़ियां मौतां होईआं उहदा रिकॉर्ड टुट गया, हुण रिकॉर्ड रोज़ ही टुट रहे ने, इहदा मतलब वी बहुत ज़्यादा केस वध रहे ने। 4,14,000 केस अज्ज दा दसदे ने भारत दे विच, जिहड़ी असीं गल करदे कि 4-5 लाख केस आ सकदा रोज़, उह नेड़े तेड़े गल पहुँची जाती है। सो इहदी वी असीं गल करांगे। उदू पहलां गल करदे जिहड़ा एक वीडियो देखी होणी साडे दर्शकां ने, एक SHO सब्जी वाली रेहड़ी नूं लत्त मारदा, सब्जी टोकरा पिया हुंदा, सब्जी वाली लत्त मार के सड़ी जांदा, ते उह जिहड़ा DGP हैगा DIG जिहड़ा हैगा उहदा, उहनें उह सस्पेंड कर दित्ता वी इह बर्दाश्त नहीं कीता जाएगा, इहदे च कसूर किहदा आपां अक्सर गल करी दी पता नहीं हैगा, पर इह चीज़ां मंद भागियां ने। एक होर वीडियो देखी सी, बेचारा सैकल दे उपर रख के कोई सब्जी आ जां शायद मेरे ख्याल कल्ले अंब ने सैकल दे पिछे रखे हुए ने, अंब कल्ले टोकरी एडी क 5-7 किलो अंब च होणगे, ते बेचारा कोई रोजी रोटी का जुगाड़ करता होना, ते वो पुलिस वाले आउंदे ने आ के उहदी टोकरी जिहड़ी आ अंबां वाली चक के सिटदे नहीं हैगे, सियाणे ने पुलिस वाले, पता भी सिट के की फायदा खराब हो जाने आ, बड़े प्यार दे नाल अंबां वाली टोकरी जिहड़ी हैगी आ उहनूं अपनी पुलिस वाली गड्डी दे विच रख लैंदे ने, ते थाने दे विच तहकीकात वास्ते वो अंब लै जाए जाते रहे। ये बाकी आपको पता ही है भी उत्थे किहड़ी तहकीकात होनी आ, उत्थे तहकीकात होनी आ कि राह दे विच ही झटक नूं पुलिस वाले ने बैठ के कितें तहकीकात कर देनी उहदी चंगी तरह धो धू के कितें पानी दे नाल, ते ये आने वाला समा ही दसूगा। पर यह भारत दीआं मंदभागीआं खबरां असीं अक्सर गल करदे रहीदा, ते अज्ज भी तकरीबन उहदे निड़तड़े गल करांगे। ते उदू पहलां इक होर जिहड़ी खबर हैरान करन वाली आ उह सांझी कर लईए तुहाडे नाल, शराब दा रेट सुणिआ होएगा सब ने जी, महंगी तो महंगी शराब दसी होएगी किसी ने, मैं जी इन्नी महंगी, मैं 20,000 वाली बोतल पीती, मैं 50,000 वाली, मैं 70,000 लाख रुपए वाली बोतल पीती आ शराब की, तो वैसे तो उन्हें पी के तो उन्हें खत्म ही होना हों, कुछ अगे तो कुछ होना नहीं हों, महंगी तो महंगी बोतल भी किसी ने कोई पीती होएगी तो मेरा ख्याल नहीं है 2 लाख तो उपर की बोतल होएगी, जो गल के इधरले मुल्क की गल की 1,000-1,500-2,000 तो बाद या 3-4,000 डॉलर तो बाद 2-2.5 लाख तो बाद कोई दारू होएगी। पर हुणे हुणे एक बोतल जी उहदी कीमत रखी गई है जी 7 करोड़ रुपया, 7 करोड़ 10 लाख US डॉलर। हुण सोचण वाली गल है भी इहो जी कि शराब हैगी आ, इह शराब आ जी पिछले साल 2 साल पहले 2019 दे विच 12 बोतलां स्पेस दे विच लै गए सी उपर, जिहड़ी गए सीगे बंदे उह 12 बोतल लै गए सी, पता नहीं कहदे वास्ते लै गए सी, 11 मैनूं लगदा पी लईआं,
एक वास्ता ही है। उसकी खास गल है भी वह पता नहीं की खास गल है, पर कीमत रखी जी स्पेस के वो 10 लाख डॉलर रखी है, वह कौन खरीदा कौन नहीं खरीदा वह बाद की गल। हूँ विषय वाले पासे आइए, नाल कालां लैनिया शुरू कर देंगे। गल जिवें असी कीती है कि केस जिहड़े ने 4,12,14,000 हैगे ने, क्या यह जांदा भारत बारे? क्यास अराइयां नहीं है, ये अंकड़े ने भी जिन्ने उत्थे केस ने उदू किते घट दसे जांदे ने। कहण वाले तां कहिंदे भी 10 गुणा घट है, 10 गुणा ज़्यादा ने केस। जे 10 गुणा ज़्यादा तो फिर तो 40 लाख हो गया बंदा, 40 लाख चलो ये थोड़ा ज़्यादा हैगा। मौतों की गल करिए तो मौतों भी यह कहा जाता कि भारत के जिन्हिया दसते हैं उदू 10 गुणा ज़्यादा मौतां रोज़ हो रही ने। कहण तो भाव जे 4,000 दसते हैं तो 40,000 मौत रोज़ भारत के हो रही है। कई बार लगता भी आप जब वीडियो देखते हैं, मतलब जे 3-4 हज़ार डैथ की गल करिए, मौतों की गल करिए, तो 3-4 हज़ार मौत पूरे भारत के इन्ना वड्डा एरिया भारत का, तो इन्ने भारत के 3-4 हज़ार मौतों के नाल लाइना नहीं लग सकदियां शमशान घाटां के उपर। लाइना भी छड्डो, लंबिया लाइना जगह एडिया लंबिया लाइना नहीं लग सकदियां। कीरतपुर साहब की भी वीडियो देखी होगी, साढ़े दर्शकों ने नहीं देखी मैं तो उदा दस दिना, उत्थे फुल पाउण वाले दी बड़ियां लंबिया लाइना लगियां हुई ने, 6-6 फुट के फासले से खड़े खड़े, इन्ना फासला नहीं है फिर भी बहुत लंबिया लाइना उ लगिया हुई। दूजी गल जी अज करनी है जी तुहाडे नाल, वो ये है भी भारत शायद इको एक ऐसा देश है भी जिथे जिहदा दा लगता उन्हें लाना है। उन्हें यह नहीं देखना भी मेरा अगे रिश्तेदार आ, मेरा भैन भरा आ, मेरा जान पछाण दा कौन आ, सूत लगना चाहिए दा ला लेना। पहला असी गल करते होंगे सी भी कितने कोई एक्सीडेंट हुंदा, ये भी बहुत सारे लोगों ना होया होएगा, ये भी काफ़ी गल्लां सांझियां भी कीतियां सीगियां। एक्सीडेंट हुंदा ते पुलिस वाले आउंदे ने तहकीकात करन वास्ते, ते सब तो पहला जिहदा जिहड़ा बंदा एक्सीडेंट होया हुंदा, फटड़ होया हुंदा, जां जिहदी डैथ भी होई हुंदी, कहिंदे सब तो पहला उहदियां जेबां फरोलदे ने। कहिंदे इह आ वी उह जेबां तां फरोलदे जी उहदी आई डी वगैरह देखण वास्ते, पर आई डी बटुए 'च ही हुंदी आ आम तौर ते, बटुए 'च होर भी सारा कुछ बटुए 'च हुंदा, पैसे पूछे चलो ये भी गल हैगी भी आई डी देखने वास्ते करते रहे। उदू बाद भी खबर आई सी, आउंदियां सी खबर, एक नहीं आई सी बहुत आउंदियां सी, भी वो जिहड़े कोई मुंदी वगैरह पाई हुंदी किसी ने, कोई लेडीज़ ने किसी कोई गहना गट्ठा पाया हुंदा, वो भी पुलिस वाले ला लेंदे कहिंदे तहकीकात दे विच, बाद दे विच मिलदे नहीं। ये गल्लां असीं सुणदे हुंदे सी, कहण तों भाव आ भी किसी नूं भी ये भांडा खुला दसे, कहिंदे ना भांडा खुला होवे ते उहनूं कुत्ते नूं शर्म चाहीदी है, पर इहो जी गल भारत दे विच मेरे ख्याल लागू नहीं हुंदी। किसी नूं किते उत्थे माड़ा मोटा दिसदा ते अगला उदों ही हत्थ पल्ला मार जांदा, कोई अग्गा पिछा नहीं देखदा। ये गल मैं हुण दे मौके नाल जोड़ा जे तुहानूं दसां, हैरान हो जाओगे, करोना दे दौरान जिथे रोज़ हज़ारां लोकी मर रहे ने, वेंटीलेटर की गल करी दी है, बैड की गल करी दी है, ऑक्सीजन की गल करी दी है, उत्थे ही जिथे असी पंजाबी मशहूर है हेल्प करने वास्ते, उत्थे ही पूरे भारत दे विच एहो जी लुट मची आ, एहो जी अंतांदलियां हो रही ने, एहो जी अन्नी लुट मची है जिहदा हिसाब कोई नहीं, सुन के हैरान रह जाओगे। भारत दे चाहे पंजाब दे जिहड़े प्राइवेट होस्पिटल ने, प्राइवेट जिहड़े होस्पिटल ने जी, वह उन्हां दी गल मैं तुहानूं दसदा, आपां नूं कहिंदे ना बैड नहीं मिलदे, बैड नहीं मिलदे, करदे की ने असल दे विच, बैड खाली ने 5-7-10 बैड खाली हैगे ने, जे 250 बैड का होस्पिटल आ, 400 बैड का होस्पिटल आ, तो 20-30-40 बैड खाली हैगे ने, वो करदे की है। बड़ी हैरानी हुई, बड़ा दुख भी होया, बड़ा गुस्सा भी आया भारत के सिस्टम के उपर, पतंदर करदे की है बैडां दे उपर आम लेबर वाले बंदे जिहड़े बाहर फिरदे ने ठीक चंगे भले, उन्हां नूं लियांदे ने ते बैड ते उन्हूं कहिंदे वी तूं कम की है तेरा, किन्ने पैसे कमाउंदा तूं दिहाड़ी उत्थे ला के? उह कहिंदा जी मैं 200-250-300 ते उत्थे कम करना पैंदा सारा दिन। हाँ जी करना पैंदा, इत्थे कोई कम नहीं करना, 1,000 रुपया तैनूं रोज़ देवांगे। उह कहिंदा जी कम की है, कम की है, तूं बैड दे उपर पैणा बस।
ਕੋਈ ਕੰਮ ਨਹੀਂ, ਰੋਟੀ ਪਾਣੀ ਵੀ ਨਾਲ ਮਿਲੂਗਾ। ਉਹ ਬੰਦਾ ਕਹਿੰਦਾ ਵੀ ਇਦੂ ਵਧੀਆ ਹੋਰ ਕੀ ਹੋ ਸਕਦਾ, ਮੈਨੂੰ ਤਾਂ ਭਾਵੇਂ ਮਹੀਨਾ ਪਾਈ ਰੱਖੋ, ਰੋਜ਼ ਪਾਈ ਰੱਖੋ। ਸੋ ਇਹ ਬੰਦੇ ਨੂੰ ਉਹਨੂੰ ਲਿਆ ਕੇ 1000 ਰੁਪਈਆ ਪਰ ਡੇ 'ਤੇ ਬੈੱਡ ਦੇ ਉੱਪਰ ਪਾ ਦੇਣਾ। ਅਤੇ ਆਪਾਂ ਹੁਣ ਸੋਚਾਂਗੇ ਵੀ ਉਹਨਾਂ ਨੂੰ ਇਹਦਾ ਕੀ ਫਾਇਦਾ। ਫਾਇਦਾ ਇਹ ਵੀ ਜਦੋਂ ਕੋਈ ਮੋਟਾ ਮਰੀਜ਼ ਆਇਆ, ਅਮੀਰ ਮਰੀਜ਼ ਆਇਆ, ਉਦੋਂ ਉਹਨਾਂ ਨੂੰ ਕਹਿਣਾ ਜੀ ਸਾਡੇ ਕੋਲ ਬੈੱਡ ਖਾਲੀ ਹੈ ਨਹੀਂ, ਜਮ੍ਹਾਂ ਹੀ ਖਾਲੀ ਨਹੀਂ। ਜਦੋਂ ਅਗਲਾ ਬਾਹਲੀਆਂ ਮਿੰਨਤਾਂ ਤਰਲੇ ਕਰਦਾ, 50,000 ਲੈ ਲਓ, 1,00,000 ਲੈ ਲਓ, 2,00,000 ਲੈ ਲਓ, 3,00,000 ਲੈ ਲਓ, ਜੋ 3 ਕੁ ਲੱਖ ਤੱਕ ਗੱਲ ਪਹੁੰਚਦੀ ਆ, ਉਦੋਂ ਫਿਰ ਕਹਿੰਦੇ ਜੀ ਚਲੋ ਦੇਖਦੇ ਹਾਂ। ਤੁਸੀਂ ਐਂ ਕਰੋ, ਫਰੰਟ ਦਰਵਾਜ਼ੇ ਤੋਂ ਨਾ ਆਇਓ, ਅਸੀਂ ਤੁਹਾਨੂੰ ਦੱਸਦੇ ਹਾਂ ਪਿਛਲੇ ਦਰਵਾਜ਼ੇ ਤੋਂ ਆ ਜਾਓ। ਫਰੰਟ ਦਰਵਾਜ਼ੇ ਤੋਂ ਫਿਰ ਲੋਕ ਕਹਿਣਗੇ ਵੀ ਇਹਨਾਂ ਕੋਲ ਤਾਂ ਬੈੱਡ ਤਾਂ ਹੈ ਨਹੀਂ, ਮਰੀਜ਼ ਕਿੱਧਰ ਲਈ ਜਾਂਦੇ ਆ। ਜਦ ਨੂੰ ਇਹ ਮੋਟੀ ਸਾਮੀ ਨੇ ਪਿਛਲੇ ਦਰਵਾਜ਼ੇ ਤੋਂ ਆਉਣਾ, ਉਦੋਂ ਪਹਿਲਾਂ ਬੈੱਡ 'ਤੇ ਜਾਣਾ, ਬੰਦੇ ਨੂੰ ਕਹਿਣਾ ਕਿੰਨੇ ਦਿਨ ਹੋ ਗਏ ਤੈਨੂੰ ਪਏ ਨੂੰ ਇਹ? ਉਹਨੂੰ ਕਹੇ 8 ਦਿਨ ਹੋ ਗਏ, ਚੱਲ ਬਈ ਆ ਚੱਕ ਆਪਣਾ 8,000 ਰੁਪਈਆ ਅਤੇ ਚੱਲ ਤੁਰਦਾ ਬਣ, ਜੇ ਦੁਬਾਰਾ ਲੋੜ ਪਈ ਤੈਨੂੰ ਦੱਸਾਂਗੇ। ਉਹਨੂੰ ਤੋੜ ਦੇਣਾ ਅਤੇ ਉਹ ਬੈੱਡ ਮੁੜ ਕੇ ਲੱਖਾਂ 'ਚ ਅੱਗੇ ਦੇ ਦੇਣਾ। ਫਿਰ ਜਿਹੜੀਆਂ ਦਵਾਈਆਂ ਉਹਦੇ ਨਾਂ 'ਤੇ ਪਹਿਲਾਂ ਇਸ਼ੂ ਹੋਈਆਂ ਉਹ ਵੇਚ ਦੇਣੀਆਂ ਜੀ ਦਵਾਈ। ਪਹਿਲਾਂ ਤਾਂ ਇਹ ਕਹਿੰਦੇ ਨੇ ਪ੍ਰਾਈਵੇਟ ਹਸਪਤਾਲ, ਤੁਹਾਡਾ ਵੀ ਵਾਹ ਵਾਸਤਾ ਪਿਆ ਹੋਏਗਾ, ਕਿਸੇ ਦੋਸਤ ਮਿੱਤਰ ਰਿਸ਼ਤੇਦਾਰ ਵੈਸੇ ਤਾਂ ਇਹੋ ਜਿਹਾ ਵਾਹ ਵਾਸਤਾ ਨਾ ਹੀ ਪਵੇ, ਫਿਰ ਵੀ ਕਿਸੇ ਨਾ ਕਿਸੇ ਨਾਲ ਗੱਲ ਹੋਈ ਹੋਊਗੀ। ਉਹ ਕਹਿੰਦੇ ਜੀ ਦਵਾਈਆਂ ਜਿਹੜੀਆਂ ਉਹਦੇ ਨਾਂ 'ਤੇ ਲਈਆਂ ਉਹ ਵੀ ਉਹਨੂੰ ਕਹਿੰਦੇ ਦਵਾਈ ਮਿਲਦੀ ਨਹੀਂ ਜੀ, ਦਵਾਈ ਹੈ ਹੀ ਨਹੀਂ, ਅਵੇਲੇਬਲ ਹੀ ਨਹੀਂ ਹੈਗੀ, ਕੀ ਕਰੀਏ, ਆਕਸੀਜਨ ਅਵੇਲੇਬਲ ਨਹੀਂ ਹੈਗੀ। ਉਹ ਕਹਿੰਦੇ ਜੀ ਕੁਛ ਤਾਂ ਕਰੋ। ਉਹ ਜੀ ਜਿਹੜਾ ਛੋਟਾ ਸਿਲੰਡਰ 2,000 ਵਾਲਾ ਉਹ ਤਾਂ 80,000 ਨੂੰ ਮਿਲਦਾ, ਜੇ ਕਹੋ ਲੈ ਆਉਂਦੇ ਸਾਨੂੰ, ਸਾਡੀ ਤਾਂ ਮਜਬੂਰੀ ਹੈ ਇਹਦੇ 'ਚ। ਉਹ ਸਿਲੰਡਰ ਜਿਹੜਾ ਪਏ ਨੇ ਅੰਦਰ ਸਟੋਰ ਦੇ ਵਿੱਚ ਉਹ ਲਿਆ ਕੇ 80,000 ਦਾ ਸਿਲੰਡਰ ਲਾ ਆਉਣਾ। ਦਵਾਈਆਂ ਦੀ ਗੱਲ ਆ ਗਈ, ਨਹੀਂ ਜੀ ਦਵਾਈਆਂ ਹੈ ਨਹੀਂ ਇਹ, ਡਾਕਟਰ ਸਾਹਿਬ ਕਰੋ ਕੁਛ। ਨਹੀਂ ਕੀ ਕਰੀਏ ਜੀ, ਹੈ ਹੀ ਨਹੀਂ, ਇੱਕ ਫਲਾਨੀ ਇੱਕ ਮਿੰਟ ਮੈਂ ਫੋਨ ਕਰਦਾ ਕਿਸੇ ਨੂੰ, ਆਪ ਹੀ ਫੋਨ ਕਰਨਾ ਆਪਣੇ ਬੰਦੇ ਨੂੰ, ਯਾਰ ਬੜਾ ਜ਼ਰੂਰੀ ਆ, ਆਪਣੇ ਖਾਸ ਬੰਦੇ ਆ, ਇਹਨੂੰ ਸਮਝ ਲੈ ਵੀ ਆਪਣੇ ਘਰ ਦੇ ਹੀ ਬੰਦੇ ਆ, ਕੁਛ ਕਰ। ਅੱਛਾ ਨਹੀਂ ਯਾਰ ਇੰਨੇ ਪੈਸੇ ਨਹੀਂ, ਇੰਨੇ ਤਾਂ ਬਹੁਤ ਜ਼ਿਆਦਾ, ਅਤੇ ਨਾਲ ਦਾ ਫਿਰ ਬੰਦਾ ਪੁੱਛਦਾ ਕਿੰਨੇ ਮੰਗਦਾ, ਮੰਗਦਾ ਕਿੰਨੇ ਆ। ਇੱਕ ਮਿੰਟ ਹੋਰ ਰੱਖੀ ਯਾਰ, ਉਹ 85,000 ਰੁਪਈਆ ਕਹਿੰਦਾ ਜੀ ਉਹ ਦਵਾਈ ਦਾ ਜਿਹੜੀ 2,500 ਦੀ ਆ। ਉਹ ਨਹੀਂ ਯਾਰ 85 ਵੀ ਤੁਸੀਂ ਦਿਨ, ਤੂੰ ਐਂ ਕਰ 60-65 ਦੇ ਵਿੱਚ ਗੱਲ ਕਰ, ਤੂੰ ਤਾਂ ਮੈਂ ਕਰਾ ਦਿੰਦਾ। ਇਹ ਹਾਲ ਪ੍ਰਾਈਵੇਟ ਹੋਸਪਿਟਲਾਂ ਦਾ ਜਿਹੜਾ ਮੈਂ ਤੁਹਾਨੂੰ ਦੱਸਿਆ, ਇਹਦੇ ਉੱਪਰ ਆਪਾਂ ਅੱਜ ਗੱਲ ਕਰਨੀ ਹੈ। ਕਰੋਨਾ ਦੇ ਨਾਂ 'ਤੇ ਕੋਈ ਹੋਰ ਥਾਂ ਧਾਂਦਲੀ, ਕੋਈ ਹੋਰ ਲੁੱਟ ਖੋਹ ਤੁਹਾਡੇ ਜ਼ਿਹਨ ਦੇ ਵਿੱਚ ਹੋਵੇ, ਤੁਹਾਡੀ ਕਿਸੇ ਨਾਲ ਗੱਲਬਾਤ ਹੋਈ ਹੋਵੇ, ਤਾਂ ਉਹ ਤੁਸੀਂ ਦੱਸ ਸਕਦੇ ਹੋ, ਕਰ ਸਕਦੇ ਹੋ। ਆਪਣੀਆਂ ਗੱਲਾਂ ਬਾਤਾਂ ਦਾ ਸਿਲਸਿਲਾ ਜਿਹੜਾ ਅੱਜ ਇਹੀ ਰਹੇਗਾ। ਭਾਰਤ ਦੇ ਵਿੱਚ ਮਤਲਬ ਮਜਬੂਰੀ ਦਾ ਨਜਾਇਜ਼ ਫਾਇਦਾ ਜਿਹੜੇ ਉਠਾਉਂਦੇ ਨੇ ਲੋਕ, ਉਹਨਾਂ ਬਾਰੇ ਅੱਜ ਗੱਲ ਕਰਨੀ ਹੈ। ਹੁਣ ਤਾਂ ਮਜਬੂਰੀ ਦਾ ਨਜਾਇਜ਼ ਫਾਇਦਾ ਛੱਡੋ, ਬਹੁਤ ਫਾਇਦਾ, ਫਾਇਦੇ ਦੇ ਫਾਇਦਾ ਜਿਹੜੇ ਲੈ ਰਹੇ ਨੇ ਬਹੁਤ ਜ਼ਿਆਦਾ ਲੈ ਰਹੇ ਨੇ। ਰੱਬ ਕਰੇ ਇਹੋ ਜਿਹੇ ਬੰਦਿਆਂ ਨੂੰ ਕਰੋਨਾ ਹੋਵੇ, ਤਾਂ ਫਿਰ ਉਹਨਾਂ ਨੂੰ ਪਤਾ ਲੱਗੇ ਵੀ ਕਰੋਨਾ ਚੀਜ਼ ਕੀ ਹੈ, ਕਿਵੇਂ ਕਰੋਨਾ ਦੇ ਨਾਂ 'ਤੇ ਅਸੀਂ ਲੁੱਟ ਖਸੁੱਟ ਕਰਦੇ ਹਾਂ। ਸੋ ਅੱਜ ਦਾ ਵਿਸ਼ਾ ਫਿਰ ਇਹੀ ਰਹੇਗਾ ਜੀ, ਕਰੋਨਾ ਦੇ ਨਾਂ 'ਤੇ ਜਿਹੜੀ ਲੁੱਟ ਖਸੁੱਟ ਹੁੰਦੀ ਹੈ ਭਾਰਤ ਦੇ ਵਿੱਚ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਨੇ, ਕਿਵੇਂ ਉਹ ਤੋਂ ਬਚਿਆ ਜਾ ਸਕਦਾ, ਕੀ ਹੱਲ ਹੈ। ਹੱਲ ਤਾਂ ਆਪਾਂ ਨੂੰ ਹੁਣ ਭਾਰਤੀ ਗੱਲ ਹਮੇਸ਼ਾ ਕਰੀਦੀ, ਹੱਲ 'ਤੇ ਕੋਈ ਨਜ਼ਰ ਨਹੀਂ ਆਉਂਦਾ, ਫਿਰ ਵੀ ਕੋਈ ਹੋਵੇ ਤਾਂ ਜ਼ਰੂਰ ਦੱਸਿਓ। ਫਿਲਹਾਲ ਬ੍ਰੇਕ ਲੈਂਦੇ, ਦੇਖਦੇ ਰਹੋ ਜਸ ਪੰਜਾਬੀ। ਜੀ ਹਾਜ਼ਰ ਹਾਂ ਬ੍ਰੇਕ ਤੋਂ ਬਾਅਦ, ਅਤੇ ਨਾਲ ਦੀ ਨਾਲ ਦਵਿੰਦਰ ਹੋਠੀ ਅੱਜ ਨਹੀਂ ਹੈ, ਉਹ ਅੱਜ ਆਪਣੇ ਕੰਮਕਾਰ 'ਚ ਬਿਜ਼ੀ ਹੈ। ਸੋ ਆਪਾਂ ਤੁਹਾਡੇ ਨਾਲ ਹੀ ਗੱਲਾਂ ਕਰਨੀਆਂ। ਗੱਲ ਜਿਹੜੀ ਹੈ, ਜਿਵੇਂ ਮੈਂ ਸ਼ੁਰੂ ਕਰ ਚੁੱਕਾ ਪਹਿਲਾਂ ਬ੍ਰੇਕ ਤੋਂ, ਕਿ ਭਾਰਤ ਦੀ ਆਪਾਂ ਹਮੇਸ਼ਾ ਗੱਲ ਕਰੀਦੀ ਹੈ, ਖਾਸ ਤੌਰ 'ਤੇ ਲੁਟਾਖੋਹਾਂ ਦੀ ਗੱਲ ਕਰੀਦੀ ਹੈ, ਠੱਗੀਆਂ ਦੀ ਗੱਲ ਕਰੀਦੀ ਹੈ, ਪਰ ਇਸ ਟਾਈਪ ਦੀਆਂ ਠੱਗੀਆਂ ਜਾਂ ਇਸ ਟਾਈਪ ਦੀ ਧਾਂਦਲੀ ਸ਼ਾਇਦ ਪਹਿਲਾਂ ਕਦੇ ਨਾ ਦੇਖਣ ਨੂੰ ਮਿਲੀ ਹੋਵੇ। ਪਹਿਲਾਂ ਵੀ ਮਹਾਂਮਾਰੀਆਂ ਆਈਆਂ ਨੇ, ਪਰ ਇਸ ਮਹਾਂਮਾਰੀ ਦੇ ਵਿੱਚ ਇੱਕ ਤਾਂ ਲੋਕਾਂ ਕੋਲ ਪੈਸਾ ਹੈ ਬਹੁਤ, ਜਿਹਨਾਂ ਕੋਲ ਹੈਗਾ ਉੱਥੇ, ਜਿਹੜੇ ਆਮ ਲੋਕ ਨੇ ਉਹਨਾਂ ਨੂੰ ਵੈਸੇ ਤਾਂ ਉਹਨਾਂ ਦਾ ਹਾਜ਼ਮਾ ਠੀਕ ਹੁੰਦਾ ਅਤੇ ਕਰੋਨਾ ਛੇਤੀ ਕਿਤੇ ਕੁਛ ਕਹਿੰਦਾ ਨਹੀਂ, ਇਸ ਕਰਕੇ ਉਹਨਾਂ ਨੂੰ ਬਾਹਲੀ ਨੌਬਤ ਨਹੀਂ ਆਉਂਦੀ। ਔਰ ਪਰ ਅਮੀਰ ਲੋਕਾਂ ਕੋਲ ਪੈਸਾ ਜਿਹਨਾਂ ਕੋਲ ਹੈਗਾ, ਉਹਨਾਂ ਨੂੰ ਬਹੁਤ ਲੁੱਟ ਖਸੁੱਟ ਹੋ ਰਹੀ ਹੈ। ਔਰ ਉਸੇ, ਚਲੋ ਅਮੀਰਾਂ ਤੋਂ ਲੁੱਟ ਖਸੁੱਟ ਹੋ ਰਹੀ, ਜਿਹਨਾਂ ਕੋਲ 2 ਨੰਬਰ ਦੇ ਪੈਸੇ ਹੈਗੇ ਵੱਖਰੀ ਗੱਲ ਹੈ, ਪਰ ਜੇ ਉਹਦੀ ਭੇਂਟ ਆਮ ਬੰਦੇ ਜਿਹੜੇ ਚੜ੍ਹ ਜਾਂਦੇ, ਆਮ ਲੋਕ ਜਿਹੜੇ ਉਹਦੇ ਚੜ੍ਹ ਜਾਂਦੇ ਨੇ ਭੇਂਟ, ਉਹ ਕੰਮ ਦੁਖੀ ਦੁੱਖ ਹੁੰਦਾ, ਉਹਦਾ ਕੰਮ ਖਰਾਬ ਹੁੰਦਾ। ਤੁਹਾਡੀਆਂ ਕਾਲਾਂ ਸਿਲਸਿਲਾ ਸ਼ੁਰੂ ਕਰਦੇ ਹਾਂ ਅਤੇ ਜਾਣਦੇ ਹਾਂ ਤੁਹਾਡੇ ਵਿਚਾਰ ਕੀ ਨੇ ਜੀ ਇਸ ਲੁੱਟਾਂ ਖੋਹਾਂ ਬਾਰੇ, ਜਾਂ ਵਾਕਿਆ ਹੀ ਜਿਹੜਾ ਇੱਕ ਖਬਰ ਵਾਰ ਵਾਰ ਆ ਰਹੀ ਹੈ ਕਿ ਭਾਰਤ ਦੇ ਵਿੱਚ ਮੌਤਾਂ ਜਿਹੜੀਆਂ ਹੈਗੀਆਂ ਨੇ ਉਹ ਦੂ ਜ਼ਿਆਦਾ ਹੋ ਰਹੀਆਂ ਨੇ, ਲਗਭਗ 10 ਗੁਣਾ ਦੱਸਿਆ ਜਾ ਰਿਹਾ। ਕੀ ਤੁਹਾਡੇ ਇਹਦੇ ਬਾਰੇ ਵਿਚਾਰ ਨੇ, ਵਾਕਿਆ ਹੀ ਹੈ, ਕਿੱਥੇ ਸਰਕਾਰਾਂ ਕੀ ਕਰ ਸਕਦੀਆਂ ਸੀ ਜੋ ਉਹਨਾਂ ਨੇ ਨਹੀਂ ਕੀਤਾ। ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਆਉਣ ਰਹੋ ਮਨਜੀਤ ਸਿੰਘ ਜੀ। ਸਤਿ ਸ਼੍ਰੀ ਅਕਾਲ ਜਗਤਾਰ ਸਿੰਘ ਜੀ, ਕੀ ਹਾਲ ਹੈ ਜੀ, ਕੀ ਮਾਹੌਲ ਹੈ ਤੁਹਾਡੇ ਵੱਲੋਂ? ਠੀਕ ਆ, ਪਰਮਾਤਮਾ ਦੀ ਕਿਰਪਾ, ਥੋੜ੍ਹਾ ਖੁੱਲ੍ਹ ਗਿਆ ਹੌਲੀ ਹੌਲੀ। ਅੱਛਾ, ਹੁਣ ਖੁੱਲ੍ਹ ਗਏ ਤਕਰੀਬਨ, ਬਾਜ਼ਾਰ ਫੁੱਲੀ ਜਾਂ ਹਜੇ ਨਹੀਂ? ਜਾਣੀ ਜਦ ਦੇ ਹੁਣ ਡਬਲ ਡੋਜ਼ ਲੱਗੇ ਆ, ਹੁਣ ਸਾਰੇ ਥੋੜ੍ਹੇ ਬੰਦਾ
ਘੁੰਮਣ ਫੈਣ ਨੂੰ ਆਪਣੇ ਆਪ ਸਮਝਦੇ ਸਹੀ ਆ। ਅੱਛਾ, ਕੋਈ ਐਸਾ ਜਾਣ ਪਛਾਣ ਦੇ ਵਿੱਚ ਜਾਂ ਦੂਰ ਨੇੜੇ ਕੇਸ ਆਇਆ ਹੋਵੇ ਜਿਹਨੂੰ ਡਬਲ ਡੋਜ਼ ਲੱਗੀ ਹੋਵੇ ਤੇ ਦੁਬਾਰਾ ਫਿਰ ਸਮੱਸਿਆ ਆਈ ਹੋਵੇ? ਤੇ ਮੇਰਾ ਤਾਂ ਖਿਆਲ ਨਹੀਂ, ਮੇਰੇ ਜਾਣ ਪਛਾਣ ਤੋਂ ਕੋਈ ਇਹੋ ਜਿਹਾ ਹੈ ਨਹੀਂ ਅਮਰੀਕਾ ਦੇ ਵਿੱਚ। ਨਹੀਂ, ਪਹਿਲਾਂ ਨਾ ਗਲਤ ਬਹਿਮੀ ਸੀਗੀ। ਅੱਛਾ, ਇਹ ਲੱਗਦੇ ਆ ਤੁਹਾਨੂੰ 14 ਤੋਂ 15 ਕੁ ਦਿਨ ਤੱਕ ਨਾ ਤੁਹਾਨੂੰ ਕਰੋਨਾ ਹੋ ਸਕਦਾ ਜੇ ਤੁਸੀਂ ਆਪਣੀ ਪ੍ਰੋਟੈਕਸ਼ਨ ਨਹੀਂ ਸਹੀ ਰੱਖਦੇ। ਜੀ, ਜੇ 15 ਕੁ ਦਿਨ ਲੰਘ ਜਾਂਦੇ ਆ ਉਸ ਤੋਂ ਬਾਅਦ ਫਿਰ ਠੀਕ ਹੀ ਆ। ਅਤੇ ਦੂਜਾ ਜਿਹੜੀ ਵੈਕਸੀਨ ਦੀ ਅਸੀਂ ਫਿਰ ਵਾਰ ਵਾਰ ਗੱਲ ਇਸ ਕਰਕੇ ਕਰਦੇ ਕਿ ਲਵਾ ਲੈਣੀ ਚਾਹੀਦੀ, ਬਹੁਤ ਸਾਰੇ ਲੋਕ ਨਹੀਂ ਲਵਾਉਂਦੇ। ਸਾਡੇ ਨਿਊਯਾਰਕ ਹੈਗੇ ਨੇ ਜਾਣ ਪਛਾਣ ਵਾਲੇ, ਪੂਰੇ ਟੱਬਰ ਨੇ ਦੋਨੋਂ ਡੋਜ਼ ਲੱਗ ਗਈਆਂ। ਇੱਕ ਕੁੜੀ ਸੀ 18-19 ਸਾਲ ਦੀ, ਉਹਨੇ ਨਹੀਂ ਲਵਾਈ, ਕਹਿੰਦੀ ਮੈਂ ਨਹੀਂ ਲਵਾਉਣੀ, ਮੈਨੂੰ ਕੁਛ ਨਹੀਂ ਹੁੰਦਾ। ਪੂਰਾ ਟੱਬਰ ਠੀਕ ਹੈ ਜੀ, ਇਕੱਲੀ ਕੁੜੀ ਨੂੰ ਕਰੋਨਾ ਪੋਜ਼ਿਟਿਵ ਹੋ ਗਿਆ ਉਸਨੂੰ। ਹਾਂਜੀ, ਹੁਣ ਜਦੋਂ ਨਹੀਂ ਮੰਨਦੇ ਆ ਉਹ ਤਾਂ ਇੱਥੇ ਵੀ ਕਾਫੀ ਬੰਦੇ ਕਹਿੰਦੇ ਨਹੀਂ ਦਵਾਉਣਾ, ਇੱਥੇ ਹੀ ਦਵਾਉਣਾ ਨਾ। ਉਹ ਕਿਤੇ ਨਾ ਕਿਤੇ ਉਹ ਆ ਜਾਂਦੇ ਜੀ ਕੀਟਾਣੂ, ਫਿਰ ਵੀ ਉਹ ਆਪਾਂ ਦੇਖੇ ਬਹੁਤ ਕੰਮ ਖਰਾਬ ਹੈ। ਇਹ ਤਾਂ ਆਪਣੇ ਲਈ ਸੇਫਟੀ ਹੈ, ਚਾਹੇ ਕੁਛ ਵੀ ਹੈ, ਇਹ ਰੋਣਾ ਚਾਹੀਦੀ ਆ। ਇੱਕ ਤਾਂ ਜੇ ਕੋਈ ਬੰਦਾ ਭਾਰਤ ਤੋਂ ਆਉਂਦਾ ਤਾਂ ਉਹਦਾ ਬਹੁਤ ਧਿਆਨ ਰੱਖਣਾ ਚਾਹੀਦਾ ਅੱਜ ਕੱਲ੍ਹ। ਹਾਂਜੀ, ਉਹ ਤਾਂ ਨਾ ਇੱਕ ਤੋਂ ਚਾਹੇ ਪਹਿਲੇ ਡੋਜ਼ ਨਾਲ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਚਾਹੇ ਦੂਜੀ ਨਾਲ ਆਉਂਦੀ ਆ। ਅਤੇ ਉਹ ਮਾੜਾ ਮੋਟਾ ਬੁਖਾਰ ਆ ਤਾਂ ਹੁਣ ਦੇਖੋ, ਇਹ ਤਾਂ ਆਪਾਂ ਜੋ ਫਲੂ ਸ਼ਾਟ ਵੀ ਲਵਾਉਣੇ, ਕਈ ਵਾਰ ਫਲੂ ਸ਼ਾਟ ਵਾਲੇ ਨੂੰ ਥੋੜ੍ਹੀ ਦੇਰ ਦੋ ਚਾਰ ਦਿਨ ਲੱਗੀ ਹੁੰਦੀ ਆ। ਬਿਲਕੁਲ ਹੁੰਦਾ। ਚਲੋ, ਅਤੇ ਆਪਾਂ ਹੁਣ ਗੱਲ ਕਰ ਰਹੇ ਸੀਗੇ ਜੀ ਭਾਰਤ ਦੇ ਵਿੱਚ ਦੋ ਚੀਜ਼ਾਂ, ਮੈਂ ਕਹਿੰਦਾ ਸੀ ਇੱਕ ਤਾਂ ਕਿਹਾ ਇਹ ਜਾਂਦਾ ਕਿ ਜਿੰਨੇ ਅੰਕੜੇ ਦੱਸ ਰਹੇ ਨੇ ਭਾਰਤ ਦੇ ਵਿੱਚ ਕੇਸਾਂ ਦੇ ਵੀ ਨਵਿਆਂ ਦੇ, ਅਤੇ ਸੈਕਿੰਡ ਜਿਹੜੀਆਂ ਮੌਤਾਂ ਹੋ ਰਹੀਆਂ, ਸਹੀ ਅੰਕੜੇ ਕਿਹਾ ਇਹ ਜਾਂਦਾ ਕਿ ਉਦੋਂ ਕਿਤੇ ਜ਼ਿਆਦਾ ਈਵਨ 10 ਗੁਣਾ ਕਿਹਾ ਜਾਂਦਾ, ਪਰ ਉਹ ਚਲੋ ਆਪਾਂ 10 ਗੁਣਾ ਨਾ ਸੀ। ਤੁਹਾਨੂੰ ਕੀ ਲੱਗਦਾ? ਸਾਰਿਆਂ ਨੇ ਨਾ ਜਿੱਦਾਂ ਜਿਵੇਂ ਨਾਲ ਸਾਰੇ ਵਰਲਡ ਵਾਲੇ ਨੇ ਤਾਂ ਹੀ ਇਹਨਾਂ ਦੀਆਂ ਫਲਾਈਟਾਂ ਵਰਲਡ ਵਾਈਡ ਬੰਦ ਕਰਤੀਆਂ। ਇਹ ਕਹਿੰਦੇ ਵੀ ਝੂਠ ਬੋਲ ਰਹੇ ਆ। ਪਹਿਲੀ ਗੱਲ ਇਹ ਮੌਤਾਂ ਉੱਥੇ ਜ਼ਿਆਦਾ ਹੁੰਦੀਆਂ, ਉਹ ਸਹੀ ਦੱਸ ਨਹੀਂ ਰਹੇ। ਅੱਛਾ, ਹੈਗਾ ਮਤਲਬ ਇਹ ਲੱਗਦਾ? ਹਾਂਜੀ, ਪਲੱਸ ਜਿਹੜਾ ਕਰੋਨਾ ਵੀ ਉੱਥੇ ਜ਼ਿਆਦਾ ਆ, 10 ਘੱਟ ਰਹੇ ਆ। ਕਰੋਨਾ ਵੀ ਜ਼ਿਆਦਾ ਵਾ, ਅਤੇ ਜਿਹੜਾ ਆਹ ਇੱਕ ਹੋਰ ਨਵਾਂ ਕੰਮ ਚੱਲਿਆ ਹਸਪਤਾਲਾਂ ਦੇ ਵਿੱਚ, ਬੰਦਾ 1,000 ਰੁਪਈਆ ਪਰ ਡੇ 'ਤੇ ਪਾਉਂਦੇ ਨੇ ਬੈੱਡ ਦੇ ਉੱਪਰ, ਅਤੇ ਬਾਅਦ ਦੇ ਵਿੱਚ ਉਸੇ ਬੈੱਡ ਦਾ 1,00,000 ਰੁਪਈਆ ਲੈ ਕੇ ਅਤੇ ਅਗਲੇ ਨੂੰ 5-7 ਦਿਨ ਜਿੰਨੇ ਦਿਨ ਪਿਆ ਹੁੰਦਾ ਅਤੇ 5-7 ਹਜ਼ਾਰ ਦੇ ਕੇ ਤੋੜ ਦਿੰਦੇ ਨੇ। ਇਹਦੇ 'ਚ ਸੱਚਾਈ ਲੱਗਦੀ ਤੁਹਾਨੂੰ ਜਾਂ ਇਹ ਵੀ ਗੱਲਾਂ ਉਹੀ ਹੋ ਸਕਦੀਆਂ? ਸੱਚਾਈ ਆ, ਤੁਸੀਂ ਲਾ ਲਓ ਅੱਜ ਤੋਂ 4-5 ਸਾਲ ਦੀ ਪੁਰਾਣੀ ਗੱਲ ਆ। ਮੇਰਾ ਸਾਡਾ ਚਾਚਾ ਸਾਡੇ ਗੁਆਂਢੀ ਸੀਗੇ, ਉਹ ਕਨੇਡਾ ਤੋਂ ਗਿਆ ਸੀਗਾ ਸਿੱਧੀ ਫਲਾਈ ਟੋਰਾਂਟੋ ਤੋਂ ਦਿੱਲੀ। ਜੀ, ਅੱਛਾ, ਉਹ ਜਦੋਂ ਦਿੱਲੀ ਗਿਆ ਤੇ ਉਹਨੂੰ ਆਦਤ ਹੁੰਦੀ ਬਹੁਤ ਫਾਸਟ ਤੁਰਦਾ, ਕਈ ਬੰਦੇ ਨਾ ਐਸੇ ਬਹੁਤ ਤੇਜ਼ ਤੁਰਨਾ, ਉਹ ਪਲੇਨ ਚ ਹੁਣ ਇੰਡੀਆ ਚੰਡੀ ਫਲਾਈਟ, ਉੱਥੋਂ ਤੁਰਿਆ ਜਾ ਕੇ ਜਦੋਂ ਮਾਲ ਦੇ ਕੋਲ ਜਾ ਕੇ ਉਹਨੂੰ ਅਟੈਕ ਆ ਗਿਆ ਤੇ ਇੱਕਦਮ ਡਿੱਗਿਆ ਆਪਣਾ ਥੋੜਾ ਮੱਥਾ, ਉਹ ਮਾਲ ਚ ਵੱਜਿਆ ਹੋਊ ਕੀ ਗੱਲ ਹੋਈ ਹੋਊ, ਉੱਥੇ ਉਹਦੀ ਡੈਥ ਹੋ ਗਈ। ਅੱਛਾ, ਤੇ ਉਹ ਜਦੋਂ ਡੈਥ ਹੋ ਗਈ ਤੇ ਉਹਨੇ ਇੱਥੇ ਫੋਨ ਜ਼ਰੂਰ ਕੀਤਾ ਵੀ ਕਨੇਡਾ ਵੀ ਤੁਹਾਡਾ ਬੰਦਾ ਸਪਾਰ ਹੋ ਗਿਆ, ਤੇ ਇੱਥੋਂ ਉਹਦਾ ਬ੍ਰਦਰ ਗਿਆ ਤੇ ਉੱਥੇ ਜਾ ਕੇ ਇੰਨੀ ਖੱਜਲ ਖਰਾਬੀ ਹੋਈ ਤੇ ਉਹ ਜਦੋਂ ਉਹਦਾ ਬਟੂਆ ਵੀ ਦਿੱਤਾ ਘੱਟੋ ਘੱਟ $8,000-9,000 ਤੋਂ ਘੱਟ ਜੇਬ 'ਚ ਰੱਖ ਸਕਦੇ ਸੀ। ਅੱਛਾ ਜੀ, 8-9 ਹਜ਼ਾਰ ਰੁਪਈਆ। ਪੁਰਾਣਾ ਬੰਦਾ, ਸਾਡੇ ਤੋਂ ਵੀ ਪੁਰਾਣਾ ਬੰਦਾ ਸੀਗਾ, ਜਾਣ ਆਉਣ ਬਹੁਤ ਜ਼ਿਆਦਾ ਰਹਿੰਦਾ ਸੀ, ਤੇ ਨਾ ਉਹਦਾ ਇੱਕ ਡਾਲਰ ਉਹਦੇ ਬਟੂਏ 'ਚ ਮਿਲਿਆ, ਸਿਰਫ ਉਹਦੀ ID ਤੇ 1-2 ਕਾਰਡ ਜਿਹਾ ਦੇ ਕੇ ਉਹਨੂੰ ਉਹੀ ਮਿਲੇ ਆ, ਤੇ ਬਾਅਦ ਜਿਹੜੀ ਉਹ ਲਾਸ਼ ਆ ਉਹਦੀ ਖਰਾਬ ਹੋਈ, ਉਹ ਵਾਪਸ ਲੈ ਕੇ ਆਇਆ ਉੱਥੋਂ ਦਿੱਲੀ ਤੋਂ ਕਨੇਡਾ, ਤੇ ਉਹ ਸੰਸਕਾਰ ਬਿਨਾਂ ਮੂੰਹ ਦੇਖਣ ਨੂੰ ਕਰਵਾਇਆ। ਇਹ ਜੀ ਸਿਸਟਮ, ਮੈਂ ਤੁਹਾਡੀ ਨਾਲ ਲੱਗਦੀ ਗੱਲ ਇੱਕ ਮੈਂ ਵੀ ਦੱਸਦਾ, ਮੇਰੀ ਨਾ ਗੱਡੀ ਐਕਸੀਡੈਂਟ ਹੋ ਗਈ ਉੱਥੇ 2001 ਦੇ ਵਿੱਚ, ਨਵੀਂ ਗੱਡੀ ਸੀ, ਆਪਾਂ ਹਫ਼ਤਾ ਹੋਇਆ ਸੀ ਕਢਾਈ ਨੂੰ, ਜੋ ਥਾਣੇ ਚੱਲ ਗਈ, ਥਾਣੇ ਤੋਂ ਬਾਅਦ ਜਦੋਂ 10 ਦਿਨ ਬਾਅਦ ਗਏ ਤੇ ਨਾ ਉਹਦੇ 'ਚ ਬੈਟਰੀ ਨਵੀਂ ਨਾ ਉਹਦੇ ਟਾਇਰ ਚਾਰੇ ਨਵੇਂ, ਤੇ ਉਹਨੂੰ ਪੁੱਛਿਆ ਪੁਰਾਣੇ ਟਾਇਰ ਪਾਏ, ਉਹਨੂੰ ਪੁੱਛਿਆ ਪੁਲਿਸ ਨੂੰ, ਕਹਿੰਦੇ ਚੋਰੀ ਹੋ ਗਏ ਹੁਣ, ਦੱਸੋ ਥਾਣੇ 'ਚ ਖੜੀ ਗੱਡੀ। ਇੱਕ ਗੱਲ ਹੋਰ ਨਵੀਂ ਦੱਸਾਂ, ਇਹ ਫਿਰ ਜਦੋਂ ਨਾ ਉਹਨੀ ਵਿਚਾਰੇ ਉੱਥੇ ਲਾਸ਼ਾਂ ਦੇਖਣ ਗਏ ਅੰਦਰ, ਉੱਥੋਂ ਘੱਟ 200 ਤੋਂ ਉੱਪਰ ਲਾਸ਼ ਅੰਦਰ, ਕਹਿੰਦੇ ਆਪਣੀ ਲਾਸ਼ ਪਛਾਣੋ ਕਿਹੜਾ ਬੰਦਾ ਆ, ਹੈਂ, ਉਹ ਕਹਿੰਦੇ ਇੰਡੀਅਨ ਬੰਦੇ ਨੇ ਦਿੱਲੀ ਏਅਰਪੋਰਟ ਤੇ, ਉਹ ਕਹਿੰਦੇ ਐਵਰੀ ਡੇ ਘੱਟੋ ਘੱਟ 15-20 ਕੇਸ ਇੱਦਾਂ ਦੇ ਹੁੰਦੇ ਆ ਜਿਹੜੇ ਹਾਰਟ ਅਟੈਕ ਆ ਕੇ ਹੋ ਜਾਂਦੇ ਆ ਦਿੱਲੀ। ਹਾਏ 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 ਹਾਏ। ਤੇ ਅੱਛਾ, ਹੋਰ ਕਿਹੜੀ ਕੋਈ ਧਾਂਦਲੀ ਮਨਜੀਤ ਸਿੰਘ ਜੀ ਹੈ ਦਿਮਾਗ ਦੇ ਵਿੱਚ, ਜਿਹੜੀ ਅੱਜ ਕੱਲ੍ਹ ਲੁੱਟ ਖੋ ਹੋ ਰਹੀ ਹੋਵੇ, ਆਮ ਜਨਤਾ ਨੂੰ ਲੁੱਟਿਆ ਜਾ ਰਿਹਾ ਹੋਵੇ ਕਰੋਨਾ ਦੇ ਨਾਂ ਤੇ ਤੁਹਾਡੇ ਹਿਸਾਬ ਨਾਲ? ਕਰੋਨਾ ਦੇ ਨਾਂ ਦਾ ਇੰਡੀਆ ਦਾ ਬਥੇਰਾ ਲੁੱਟਿਆ ਜਾ ਰਿਹਾ, ਉੱਥੇ ਤਾਂ ਪੁੱਛੋ ਨਾ, ਇਹ ਇੱਥੇ ਬਾਹਰ ਤਾਂ ਆਪਾਂ ਫਿਰ ਵੀ ਸੇਫ ਆ,
ਉੱਥੇ ਤਾਂ ਬਿਨਾਂ ਤੋਂ ਵੀ ਨੈਗੇਟਿਵ ਪੁਆਇੰਟ ਹੁੰਦਾ ਉਹ ਸਾਰਾ ਹੀ ਚੱਕਰ ਪੁੱਠਾ ਚੱਲ ਪਿਆ ਉੱਥੇ। ਜੀ ਜੀ ਚਲੋ ਬਹੁਤ ਮਿਹਰਬਾਨੀ ਜੀ ਕਾਲ ਕਰਨ ਲਈ, ਤੁਹਾਡਾ ਬਹੁਤ ਧੰਨਵਾਦ। ਸੋਰੀ ਜੀ ਕਾਲ ਮੈਂ ਕੱਟਤੀ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਹੋ ਜੀ, ਕੌਣ ਬੋਲਦੇ? ਸਤਿ ਸ਼੍ਰੀ ਅਕਾਲ ਭਾਅ ਜੀ, ਕੀ ਹਾਲ ਚਾਲ ਹੈ? ਕਿਰਪਾ ਜੀ ਕਿਰਪਾ, ਕੌਣ ਬੋਲਦੇ? ਹਾਂਜੀ ਮੈਂ ਮਲਕੀਤ ਸਿੰਘ ਬੋਲਣਾ ਪਿਆ। ਹਾਂਜੀ ਮਲਕੀਤ ਸਿੰਘ ਜੀ, ਕੀ ਕਹਿਣਾ ਚਾਹੁੰਦੇ ਜੀ? ਇਹ ਮੈਂ ਦੱਸੇ ਤੋਂ ਕੁਝ ਅੰਕੜੇ ਸਾਂਝੇ ਕੀਤੇ ਤੁਹਾਡੇ ਨਾਲ ਭਾਰਤ ਦੇ। ਮੈਂ ਆਪਣਾ ਪੋਲਿਟਿਕਸ ਦਾ ਪਤਾ ਨਹੀਂ ਹੈਗਾ, ਪਰ ਪੁੱਛਣਾ ਚਾਹੁੰਦੇ ਪੰਜਾਬ 'ਚ ਅੱਜ ਕੱਲ੍ਹ ਕੀ ਹਾਲ ਚੱਲਦਾ ਪਿਆ ਵੇ, ਕਿ ਕਾਂਗਰਸ ਕਿਹੜੀ ਆਪਣਾ ਪਾਰਟੀ ਵਧੀਆ ਚੱਲਦੀ ਪਈ? ਅਕਾਲੀ ਤੇ ਨਿਕਲ ਗਏ ਨੇ ਹੁਣ, ਅਜੇ ਨਹੀਂ। ਚਲੋ ਪਾਰਟੀ ਦੀ ਗੱਲ ਆਪਾਂ ਵੈਸੇ ਕਰਾਂਗੇ ਵੀ, ਰਾਜਨੀਤੀ ਦੀ ਵੀ ਗੱਲ, ਪਰ ਅਜੇ ਕੋਈ ਪਾਰਟੀ ਨਹੀਂ ਹੈ ਜੀ। ਅਜੇ ਤਾਂ ਪਰ ਮਾਰ ਰਹੇ ਨੇ ਸਾਰੇ, ਕੋਈ ਪਰ ਤੋੜ ਰਹੇ ਨੇ, ਕੋਈ ਆਉਣ ਵਾਲੇ ਸਮੇਂ ਦੇ ਵਿੱਚ ਲੱਗਦਾ ਹੈ ਕੋਈ ਨਵਾਂ ਧਮਾਕਾ ਹੋਏਗਾ, ਕੋਈ ਜਾਂ ਨਵਾਂ ਫਰੰਟ ਖੜਾ ਹੋ ਸਕਦਾ। ਬੜੀ ਮਿਹਰਬਾਨੀ ਕਾਲ ਕਰਨ ਲਈ ਤੁਹਾਡੀ ਜੀ, ਜ਼ਰੂਰ ਰਾਜਨੀਤੀ ਦੀ ਗੱਲ ਆਪਾਂ ਕਰਾਂਗੇ। ਹੈਲੋ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ। ਸਰ ਗੁਰਮੇਲ ਸਿੰਘ ਜੀ ਧੀਰ ਸਾਹਿਬ। ਹਾਂਜੀ ਸਰਦਾਰ ਜਗਤਾਰ ਸਿੰਘ ਜੀ, ਸਤਿ ਸ਼੍ਰੀ ਅਕਾਲ, ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਜੀ। ਹਾਂਜੀ ਮੈਂ ਤੁਹਾਨੂੰ ਦੱਸਾਂ ਨਾ, ਇੰਡੀਆ ਦਾ ਨਾ ਬੇੜਾ ਹੀ ਗਰਕ ਹੋ ਗਿਆ। ਇਹ ਜੀ ਇਹ ਨਹੀਂ ਜਿਹੜਾ ਅਸੀਂ ਇਹ ਗੱਲ ਕਰਦੇ ਹਾਂ ਕਿ ਇਹ ਸਰਕਾਰਾਂ ਦੀ ਜਾਣਕਾਰੀ ਵਿੱਚ ਨਹੀਂ ਹੋਏਗੀ ਗੱਲ ਕਿ ਹਸਪਤਾਲਾਂ ਦੇ ਵਿੱਚ ਇਹ ਹੋ ਰਹੀਆਂ ਚੀਜ਼ਾਂ? ਸਭ ਜਾਣਕਾਰੀ ਆ, ਉੱਥੇ ਸਾਰੇ ਮਿਲੇ ਹੋਏ ਨੇ ਤੇ ਉਹ ਸਾਰੇ ਰਲੇ ਹੋਏ ਨੇ, ਪੈਸੇ ਉੱਪਰ ਤੋਂ ਲੈ ਕੇ ਸਭ ਥੱਲੇ ਖਾਂਦੇ ਨੇ। ਹੁਣ ਮੈਂ ਤੁਹਾਨੂੰ ਦੱਸਾਂ, ਆਪਣੇ ਦਿੱਲੀ ਦੇ ਵਿੱਚ ਗੁਰਦੁਆਰਾ ਮਜਨੂੰ ਦਾ ਟਿੱਲਾ, ਹਾਂਜੀ ਹੈਗਾ, ਬਾਰ ਬਾਰ ਹੀ ਜਮੁਨਾ ਦਰਿਆ ਦੇ ਕੰਢੇ ਤੇ ਆ। ਅੱਛਾ, ਇਸ ਗੁਰਦੁਆਰੇ ਨੂੰ 1984 ਦੇ ਵਿੱਚ ਵੀ ਨੁਕਸਾਨ ਪਹੁੰਚਾਇਆ ਗਿਆ ਸੀ। ਮਾੜਾ ਧੀਰ ਸਾਹਿਬ, ਮਾੜਾ ਹੋਲਡ ਰੱਖ, ਮਾੜਾ ਮਾਫ਼ ਕਰਨਾ ਜੀ। ਧੀਰ ਸਾਹਿਬ ਕੰਟੀਨਿਊ ਜੀ। ਜੀ ਧੀਰ ਸਾਹਿਬ, ਅੱਜ ਉਸ ਗੁਰਦੁਆਰੇ ਵਾਲਿਆਂ ਨੇ ਉਹਨਾਂ ਨੇ ਕਹਿ ਤਾ ਵੀ ਭਾਈ ਸਾਡੇ ਪਿਛਲੇ ਪਾਸੇ ਜਗ੍ਹਾ ਹੈਗੀ ਆ ਜਮੁਨਾ ਦਰਿਆ ਜਾਂਦਾ, ਵੀ ਤੁਸੀਂ ਆਪਣੇ ਇੱਥੇ ਫੁੱਲ ਪਾਰੋ, ਕਿਉਂਕਿ ਹਰਿਦੁਆਰ ਨਹੀਂ ਜਾ ਸਕਦੇ ਕਿਉਂਕਿ ਇਹ ਲੋਕਡਾਊਨ ਕਰਕੇ ਉੱਥੇ ਫੁੱਲ ਪਾਏ ਜਾ ਰਹੇ ਨੇ, ਗੁਰਦੁਆਰੇ ਵਾਲੇ ਸੇਵਾ ਵੀ ਕਰਦੇ ਆ ਤੇ ਫਿਰ ਸਾਨੂੰ ਏਦਾਂ ਦੀਆਂ ਗੱਲਾਂ ਕਰਦੇ ਰਹਿੰਦੇ ਨੇ ਸਾਡੇ ਖਿਲਾਫ਼। ਮੈਂ ਕੀ ਹੁਣ ਜਿਹੜੇ ਡਾਕਟਰ ਨੇ ਆਪਣੇ, ਆਪਾਂ ਕਹਿੰਦੇ ਹੁੰਦੇ ਸੀ ਰੱਬ ਦਾ ਦੂਜਾ ਰੂਪ ਹੁੰਦੇ ਨੇ, ਹੁਣ ਤਾਂ ਡਾਕਟਰ ਅਜੇ ਕਈ ਹੈਗੇ ਬਥੇਰੇ ਚੰਗੇ, ਪਰ ਗੱਲਾਂ ਸੁਣ ਸੁਣ ਕੇ ਤਾਂ ਯਕੀਨ ਉੱਠਦਾ ਜਾਂਦਾ ਵੀ ਡਾਕਟਰਾਂ ਦਾ ਵੀ ਇਹ ਹਾਲ ਹੋ ਗਿਆ। ਕਦੇ ਉੱਥੇ ਡਾਕਟਰ ਕਿਡਨੀ ਕੱਢ ਕੇ ਵੇਚ ਦਿੰਦੇ ਆ 50,000 ਦੀ, 50 ਲੱਖ ਦੀ, ਜੋ ਵੀ ਵੇਚਦੇ ਨੇ, ਜਦੋਂ ਦੇ ਲੀਡਰਾਂ ਦੇ ਆਏ ਨੇ ਉਦੋਂ ਬਾਅਦ ਇਹ ਪੇਸ਼ਾ ਪਵਿੱਤਰ ਨਹੀਂ ਰਿਹਾ। ਉਦੋਂ ਬਾਅਦ ਜਿੰਨੀ ਮੇਰੇ ਖਿਆਲ ਇਹਦੇ 'ਚ ਹੁਣ ਲੁੱਟ ਖਸੁੱਟ ਹੁੰਦੀ ਹੈ, ਖਾਸ ਤੌਰ 'ਤੇ ਅੱਜ ਦੇ ਸਮੇਂ ਦੇ ਵਿੱਚ ਕਰੋਨਾ ਦੇ ਨਾਂ 'ਤੇ, ਉਨੀ ਹੋਰ ਕਿਤੇ ਨਹੀਂ ਹੁੰਦੀ। ਤੁਸੀਂ ਕਿਹਾ ਵੀ ਜਿਹੜੇ ਕਰੋਨਾ ਦੀ ਗਿਣਤੀ ਕਿਤੇ ਵੱਧ ਦੱਸੀ ਜਾ ਰਹੀ ਆ, ਇਹ ਬਿਲਕੁਲ ਸੱਚਾਈ ਗੱਲ ਆ, 3-4 ਗੁਣਾ ਵੱਧ। ਹੁਣ ਤੁਸੀਂ ਮੈਨੂੰ ਦੱਸੋ, ਜਿਹੜੇ ਝੌਂਪੜੀਆਂ ਦੇ ਵਿੱਚ ਰਹਿੰਦੇ ਨੇ, ਕੀ ਉਹਨਾਂ ਦੀ ਕੋਈ ਗਿਣਤੀ ਹੋ ਰਹੀ ਆ? ਨਾ ਜੀ, ਬਿਮਾਰੀ ਤਾਂ ਉਹਨਾਂ ਦੇ ਵਿੱਚ ਵੀ ਆ, ਜਾਂ ਰੇਲਵੇ ਸਟੇਸ਼ਨਾਂ ਤੇ ਰਹਿਣ ਵਾਲੇ ਜਾਂ ਹੋਰ ਕਿਸੇ ਜਗ੍ਹਾ ਤੇ ਰਹਿਣ ਵਾਲੇ ਜਿਹੜੇ ਬੰਦੇ ਨੇ, ਗਰੀਬ ਨੇ, ਕੋਈ ਗਿਣਤੀ ਨੀ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਇੰਨੀ ਆਬਾਦੀ ਆ, ਉੱਥੇ ਕਿੰਨੀ ਕੁ ਗਿਣਤੀ ਕਰ ਸਕਦੇ ਹੋ ਤੁਸੀਂ? ਦਿੱਲੀ ਹੋਇਆ, ਕਲਕੱਤਾ, ਬੰਬੇ ਹੋਇਆ, ਮਦਰਾਸ ਜਾਂ ਵਿਸ਼ਾਖਾਪਟਨਮ, ਕਿੱਥੇ ਕਰ ਸਕਦੇ ਹੋ? ਨਹੀਂ ਕਰ ਸਕਦੇ। ਤੇ ਇਹਨਾਂ ਦਾ ਸਿਸਟਮ ਹੀ, ਬਾਕੀ ਹੈਲਥ ਸਿਸਟਮ ਦਾ ਤਾਂ ਬੇੜਾ ਗਰਕ ਹੋ ਰਿਹਾ। ਹੁਣ ਕੱਲ ਹੀ ਇਹਨਾਂ ਦਾ ਅੱਜ ਤੱਕ ਗੋਦੀ ਮੀਡੀਆ ਦੱਸ ਰਿਹਾ ਸੀ। ਹੁਣ ਦੇਖੋ, ਮੈਂ ਉਹ ਸਾਰਾ ਇਲਾਕਾ ਦੇਖਿਆ, ਨੋਇਡਾ ਦਿੱਲੀ ਦੇ ਬਾਰ ਬਾਰ ਯੂਪੀ ਚ ਪੈਂਦਾ ਸ਼ਹਿਰ ਆ, ਨੋਇਡਾ ਤੋਂ ਗੁੜਗਾਵਾਂ 40 ਕਿਲੋਮੀਟਰ ਆ। ਹਾਂਜੀ, ਐਂਬੂਲੈਂਸ ਵਾਲੇ 15,000 to 30,000 ਰੁਪਇਆ ਚਾਰਜ ਕਰਦੇ ਨੇ ਮਰੀਜ਼ਾਂ ਨੂੰ ਲਿਜਾਣ ਦਾ। ਬਿਲਕੁਲ ਜੀ, ਕੋਈ ਸ਼ੱਕ ਨਹੀਂ। ਉਹ ਕਹਿੰਦੇ ਆ ਅਸੀਂ ਤੁਹਾਨੂੰ ਕੋਈ ਬਿੱਲ ਨਹੀਂ ਦੇਣਾ, ਸਾਨੂੰ ਕੈਸ਼ ਪੈਸਾ ਚਾਹੀਦਾ। ਪੈਸੇ ਦੇ ਕੇ ਜਦੋਂ ਮੋਟਾ ਮਰੀਜ਼ ਕੋਈ ਆਉਂਦਾ ਤੇ ਉਹਨੂੰ ਫਿਰ ਉਹ ਬਿੜ ਦਿੱਤੇ ਜਾਂਦੇ ਨੇ ਇਹ। ਹਾਂਜੀ, ਇਹ ਖਬਰ ਵੀ ਮੈਂ ਸੁਣੀ ਸੀ। ਉੱਥੇ ਤਾਂ ਲੋਕਾਂ ਨੇ ਧੰਦਾ ਬਣਾ ਲਿਆ, ਉਹ ਰੱਬ ਤੋਂ ਡਰੋ, ਤੁਸੀਂ ਮੌਤ ਤੋਂ ਡਰੋ, ਜੇ ਰੱਬ ਤੋਂ ਨਹੀਂ ਡਰਦੇ ਮੌਤ ਤੋਂ ਤਾਂ ਡਰੋ, ਕੋਈ ਨਹੀਂ ਡਰਦਾ, ਬਿਮਾਰੀ ਤਾਂ ਤੁਹਾਨੂੰ ਵੀ ਲੱਗ ਸਕਦੀ ਆ। ਕੋਈ ਨਹੀਂ ਡਰਦਾ ਜੀ, ਕੋਈ ਨਹੀਂ ਡਰਦਾ, ਚਲੋ ਡਰਨਾ ਚਾਹੀਦਾ। ਜੀ ਧੀਰ ਸਾਹਿਬ, ਨਾਲ ਨਹੀਂ ਕਿਸੇ ਲੈ ਕੇ ਜਾਣਾ। ਅਖੀਰ ਦੇ ਵਿੱਚ ਮਾੜੀ ਜੀ ਕੈਨੇਡਾ ਦੀ ਅਪਡੇਟ ਦੇ ਦਿਓ ਜੀ। ਟਰੂਡੋ ਸਾਹਿਬ ਨੇ ਸ਼ਾਇਦ ਕਿਹਾ ਕਿ ਕੈਨੇਡਾ ਦੇ ਲੋਕ ਜਾ ਸਕਣਗੇ ਦੂਜੇ ਮੁਲਕਾਂ ਦੇ ਵਿੱਚ।
ਡਿਸੀਜਨ ਲੈਣ ਹਾਂਜੀ ਹਾਂਜੀ ਕੈਲੀਫੋਰਨੀਆ ਵੀ ਤਕਰੀਬਨ ਧੜਾ ਧੜ ਲੱਗ ਰਹੀਆਂ ਜੀ ਅਸੀਂ ਕਵਰ ਕਰਕੇ ਆਉਂਦੇ ਹਾਂ ਸਾਡੇ ਚੈਨਲ ਵੱਲੋਂ ਜਾਂਦੇ ਹਾਂ ਅਸੀਂ ਅਲੱਗ ਅਲੱਗ ਜਗ੍ਹਾ ਅਤੇ ਬਹੁਤ ਵੱਡੇ ਪੱਧਰ 'ਤੇ ਖਾਸ ਤੌਰ 'ਤੇ ਗੁਰੂ ਘਰਾਂ ਨੇ ਬੜਾ ਵਧੀਆ ਇਹ ਕੰਮ ਚੱਕਿਆ ਹੋਇਆ ਜੀ ਕਿ ਉਹ ਗੁਰੂ ਘਰਾਂ ਦੇ ਵਿੱਚ ਵੈਕਸੀਨ ਔਰ ਹਰ ਕਮਿਊਨਿਟੀ ਦੇ ਲੋਕ ਹਰ ਮੁਲਕ ਦੇ ਲੋਕ ਉੱਥੇ ਲਵਾਉਂਦੇ ਆ ਸਾਡੇ ਵੀ ਇੱਥੇ ਗੁਰੂ ਘਰ ਜਿਹੜਾ ਡਿਕਸੀ ਗੁਰੂ ਘਰ ਆ ਉੱਥੇ ਵੈਕਸੀਨ ਲੱਗ ਰਹੀ ਆ ਉੱਥੇ ਵੈਕਸੀਨੇਸ਼ਨ ਦਾ ਉਹਨਾਂ ਨੇ ਖੋਲਤਾ ਹੈਲਥ ਮਿਨਿਸਟਰੀ ਵਾਲਿਆਂ ਨੇ ਉੱਥੇ ਆਉਂਦੇ 12 ਤੋਂ ਲੈ ਕੇ ਸ਼ਾਮ ਦੇ 8 ਵਜੇ ਤੱਕ ਵੈਕਸੀਨੇਸ਼ਨ ਲੱਗ ਰਹੀ ਆ ਗੁਰੂ ਘਰਤਾ ਜੀ ਦੁਨੀਆ ਦੇ ਵਿੱਚ ਹੀ ਸਾਰੇ ਚੰਗਾ ਕੰਮ ਕਰਦੇ ਨੇ ਜੀ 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 ਚਲੋ ਮਿਹਰਬਾਨੀ ਜੀ ਬਹੁਤ ਮਿਹਰਬਾਨੀ ਹਾਂ ਜੀ ਓਕੇ ਥੈਂਕ ਯੂ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਜੀ ਰਾਜਕੁਮਾਰ ਜੀ ਹਾਂਜੀ ਜੀ ਕੀ ਕਹਿਣਾ ਚਾਹੁੰਦੇ ਜੀ ਆਪਣਾ ਬ੍ਰੇਕ ਦਾ ਸਮਾਂ ਸੀ ਫਿਰ ਮੈਂ ਕਿਹਾ ਤੁਹਾਨੂੰ ਉੱਥੇ ਟਾਈਮ ਵਾਵਾ ਹੋ ਗਿਆ ਪਹਿਲਾਂ ਕਾਲ ਲੈ ਲਈਏ ਕੋਈ ਗੱਲ ਨਹੀਂ ਜੀ ਹਾਂਜੀ ਜੀ ਬਿਲਕੁਲ ਬਿਲਕੁਲ ਚਲੋ ਇਹਨਾਂ ਨੂੰ ਡਰ ਨਹੀਂ ਹੋਊਗਾ ਰਾਜਕੁਮਾਰ ਜੀ ਕੋਈ ਰੱਬ ਦਾ ਕੋਈ ਮੌਤ ਦਾ ਵੀ ਸਾਡੇ ਤੇ ਵੀ ਸਮਾਂ ਆ ਸਕਦਾ ਸਾਡੇ ਪਰਿਵਾਰ ਦੇ ਕਿਸੇ ਮੈਂਬਰ ਤੇ ਸਮੱਸਿਆ ਆ ਸਕਦੀ ਹੈ ਉਹ ਗਵਰਨਮੈਂਟ ਦੇ ਬੰਦੇ ਆ ਜੀ ਜੀ ਉਹ ਕਹਿੰਦੇ ਰੱਬ ਤਾਂ ਸਾਡਾ ਮੋਦੀ ਆ ਉਹਨਾਂ ਨੂੰ ਸਮੱਸਿਆ ਆਉਣੀ ਨਹੀਂ ਚਲੋ ਸਮਝ ਪਾਤਾ ਪਾਤਾ ਬੈਠਾ ਪਾਤਾ ਸਮਝ ਪਾਤਾ ਹਾਂਜੀ ਹਾਂਜੀ ਚਲੋ ਕੋਈ ਇਦਾਂ ਦੇ ਬੰਦੇ ਬੈਠੇ ਆ ਠੀਕ ਹੈ ਜੀ ਚਲੋ ਮਿਹਰਬਾਨੀ ਜੀ ਬਹੁਤ ਰਾਜਕੁਮਾਰ ਜੀ ਕਾਲ ਕਰਨ ਵਾਸਤੇ ਤੁਹਾਡਾ ਧੰਨਵਾਦ ਸਭ ਦਾ ਧੰਨਵਾਦ ਕਰਦੇ ਹਾਂ ਜੀ ਕਿਉਂਕਿ ਬੜਾ ਲੰਬਾ ਸਮਾਂ ਇੰਤਜ਼ਾਰ ਕਰਨਾ ਪੈਂਦਾ ਜੋ ਕਾਲ ਕਰਦੇ ਹੋ ਹੋਲਡ ਰੱਖ ਕੇ ਅਤੇ ਬ੍ਰੇਕ ਇੱਕ ਲੈਂਦੇ ਜੀ ਬ੍ਰੇਕ ਤੋਂ ਬਾਅਦ ਫਿਰ ਤੁਹਾਡੀਆਂ ਕਾਲਾਂ ਸਿਲਸਿਲਾ ਇਸੇ ਤਰ੍ਹਾਂ ਜਾਰੀ ਰੱਖਾਂਗੇ ਕੋਈ ਨਾ ਕੋਈ ਜ਼ਰੂਰ ਘਟਨਾ ਕਿਸੇ ਦੇਖੀ ਪਰਖੀ ਸੁਣੀ ਕਿਤੇ ਉਹ ਕਿਸੇ ਕੋਲੋਂ ਪੰਜਾਬ ਦੇ ਵਿੱਚ ਫੋਨ ਕਰਕੇ ਤਾਂ ਜ਼ਰੂਰ ਸਾਂਝੀ ਕਰਿਓ ਅਤੇ ਫਿਲਹਾਲ ਇਹ ਹੈ ਕਿ ਦੇਖਦੇ ਰਹੋ ਜਸ ਪੰਜਾਬੀ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਹਾਂਜੀ ਗੱਲਬਾਤ ਚੱਲ ਰਹੀ ਹੈ ਭਾਰਤ ਬਾਰੇ ਮੇਰੇ ਭਾਰਤ ਮਹਾਨ ਬਾਰੇ ਅਤੇ ਗੱਲਾਂ ਜਿਹੜੀਆਂ ਅਕਸਰ ਹੁੰਦੀਆਂ ਉਹ ਗੱਲਾਂ ਉਹ ਹੀ ਨੇ ਥੋੜ੍ਹਾ ਰੰਗ ਰੂਪ ਚੇਂਜ ਹੋਇਆ ਥੋੜ੍ਹਾ ਗੱਲਾਂ ਕਰਨ ਦਾ ਢੰਗ ਠੱਗੀਆਂ ਉਹ ਹੀ ਨੇ ਥੋੜ੍ਹਾ ਢੰਗ ਚੇਂਜ ਹੋਇਆ ਇਹ ਵੀ ਅਸੀਂ ਪਹਿਲਾਂ ਸੁਣਦੇ ਹੁੰਦੇ ਸੀਗੇ ਅਕਸਰ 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 ਪ੍ਰਾਈਵੇਟ ਹੋਸਪਿਟਲਾਂ ਬਾਰੇ ਕਿ ਪੇਸ਼ੈਂਟ ਦੀ ਡੈਥ ਹੋ ਗਈ ਹੈ ਅਤੇ ਉਹਨੂੰ ਊਂ ਹੀ ਆਪਾਂ ਵੀ 25,000 ਮੈਂ 30-35,000 ਰੋਜ਼ ਦਾ ਲੈਂਦੇ ਵੈਂਟੀਲੇਟਰ ਵਗੈਰਾ ਦਾ ਅਤੇ 5-4 ਦਿਨ ਊਂ ਹੀ ਵੈਂਟੀਲੇਟਰ 'ਤੇ ਰੱਖ ਲੈਣਾ ਅਤੇ 1,50,000 ਉਹ ਲੈ ਲੈਣਾ ਇਹ ਵੀ ਪਤਾ ਨਹੀਂ ਕਿਵੇਂ ਕਰੀ ਜਾਂਦੇ ਸੈਕਿੰਡ ਜਿਹੜਾ ਹੁਣ ਪ੍ਰਾਈਵੇਟ ਹਸਪਤਾਲਾਂ ਦਾ ਹਾਲ ਹੋਇਆ ਹੁਣ ਪ੍ਰਾਈਵੇਟ ਹਸਪਤਾਲਾਂ ਦਾ ਹਾਲ ਹੋਇਆ ਉਹ ਚੀਜ਼ ਸਮਝ ਹੀ ਨਹੀਂ ਆਈ ਬੰਦੇ ਨੂੰ ਕੋਈ ਕਰੋਨਾ ਨਹੀਂ ਹੈ ਕੋਈ ਕੁਛ ਨਹੀਂ ਹੈ ਬੰਦਾ ਵੈਸੇ ਹੀ ਬਿਮਾਰ ਹੋਇਆ ਹੋਸਪਿਟਲ ਗਿਆ 5-4 ਘੰਟਿਆਂ ਬਾਅਦ ਜਿੱਪ ਵਾਲੇ ਬੈਗ ਦੇ ਵਿੱਚ ਪਾ ਕੇ ਰੱਖ ਦਿੰਦੇ ਨੇ ਅਤੇ ਉਹਨਾਂ ਨੂੰ ਕਹਿੰਦੇ ਨੇ ਤੁਹਾਡਾ ਪੇਸ਼ੈਂਟ ਦਾ ਡੈਥ ਹੋ ਗਿਆ ਉਹਨੂੰ ਕਰੋਨਾ ਸੀਗੀ ਡੈਥ ਹੋ ਗਈ ਉਹਦੀ ਅਤੇ ਤੁਸੀਂ ਮੂੰਹ ਨਹੀਂ ਉਹਦਾ ਦੇਖ ਸਕਦੇ ਤਾਂ ਤੁਸੀਂ 85,000 ਜਮ੍ਹਾਂ ਕਰਾ ਦਿਉ ਤੁਸੀਂ 50,000 ਕਰਾ ਦਿਉ ਤੁਸੀਂ 35,000 ਕਰਾ ਦਿਉ ਇਹ ਕਰਾ ਕੇ ਅਤੇ ਉਹਦੀ ਡੈੱਡ ਬੋਡੀ ਲਈ ਆ ਸਕਦੇ ਹੋ ਬਹੁਤ ਸਾਰੀ ਜਗ੍ਹਾ ਇੱਥੇ ਲੜਾਈਆਂ ਵੀ ਹੋਈਆਂ ਨੇ ਹਸਪਤਾਲਾਂ ਦੇ ਵਿੱਚ ਮੁੱਕਦੀ ਗੱਲ ਜਿਹੜੀ ਅਸਲ 'ਚ ਅਸੀਂ ਕਰ ਰਹੇ ਹਾਂ ਉਹ ਇਹ ਆ ਵੀ ਕੀ ਇਹਨਾਂ ਚੀਜ਼ਾਂ ਦਾ ਉੱਥੋਂ ਦੇ ਸਿਸਟਮ ਨੂੰ ਉੱਥੋਂ ਦੀ ਮੈਨੇਜਮੈਂਟ ਨੂੰ ਉੱਥੋਂ ਦੀ ਜਿਹੜੀ ਕੋਈ ਵੀ ਸਰਕਾਰ ਹੈਗੀ ਆ ਕੋਈ DC ਹੈ ਕੋਈ ਕੁਛ ਹੈ ਕਿ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ ਕਿਉਂ ਨਹੀਂ ਉਹ ਰੋਕਦੇ ਕਿਉਂ ਨਹੀਂ ਇਸ ਤਰ੍ਹਾਂ ਦਾ ਹਾਲ ਹੈਗਾ ਇੰਡੀਆ ਦੇ ਵਿੱਚ ਵੈਸੇ ਇਹ ਹਾਲ ਹੋਇਆ ਹੋਇਆ ਹੁਣ ਕਿ ਥੱਕ ਚੁੱਕੇ ਸਾਰੇ ਤਕਰੀਬਨ ਅਸੀਂ ਕਿਸਾਨ ਅੰਦੋਲਨ ਦੀ ਗੱਲ ਕਰੀਏ ਉਹ ਵੀ ਹੁਣ ਕਿਸੇ ਦਾ ਬਾਹਲਾ ਕੋਈ ਇੰਟਰਸਟ ਜ਼ਿਆਦਾ ਨਹੀਂ ਰਿਹਾ ਕਿਸਾਨ ਅੰਦੋਲਨ ਚਲੋ ਚੱਲ ਰਿਹਾ ਵੱਖਰੀ ਗੱਲ ਪਰ ਉਸ ਤਰ੍ਹਾਂ ਦੀ ਅਗਰੈਸਿਵਪਨ ਜਿਹੜਾ ਸੀਗਾ ਪੂਰਾ ਜੋਸ਼ ਸੀਗਾ ਉਹ ਖਤਮ ਹੋਇਆ ਹੋਇਆ ਇਹ ਹੁਣ ਤਾਂ ਇਹ ਹੈ ਵੀ ਚੱਲ ਠੀਕ ਹੈ ਹੋ ਗਿਆ ਚਲੋ ਯਾਰ ਹੁਣ ਕੀ ਕਰ ਸਕਦੇ ਹਾਂ ਆਹ ਚੀਜ਼ ਹੋ ਗਈ ਕੀ ਕਰ ਸਕਦੇ ਹੋ ਪੈਸੇ ਮੰਗਦੇ ਨੇ 2,00,000 ਰੁਪਈਆ ਕੀ ਕਰ ਸਕਦੇ ਹਾਂ ਹੁਣ ਆਹ ਫਲਾਨੀ ਚੀਜ਼ ਵੇਚ ਦਿਓ ਘਰੇ ਪਈ ਆ ਉਹਨੂੰ ਦੇ ਦਿਓ ਕੀ ਕਰ ਸਕਦੇ ਇਹ ਕੀ ਕਰ ਸਕਦੇ ਵਾਲੇ ਹਾਲ ਹੋਇਆ ਪਿਆ ਇਹ ਵੀ ਉਸ ਪੁਲਿਸ ਵਾਲੇ ਵਰਗਾ ਹਾਲ ਹੋਇਆ ਪਿਆ ਜਿਹੜਾ ਸਵੇਰੇ ਸਵੇਰੇ ਟ੍ਰੈਫਿਕ ਦੇ ਵਿੱਚ ਖੜ੍ਹਾ ਅਤੇ ਪੂਰਾ ਜੋਸ਼ ਦੇ ਨਾਲ ਬੰਦੇ ਇੱਧਰ ਉੱਧਰ ਕਰ ਰਿਹਾ ਪੂਰੇ ਜੋਸ਼ ਦੇ ਨਾਲ ਇੱਧਰੋਂ ਲੰਘ ਜਾਓ ਉੱਧਰ ਲੱਗ ਜਾਓ ਮਾੜਾ ਮੋਟਾ ਡਾਂਸ ਵੀ ਕਰਕੇ ਕਰਦਾ ਅਤੇ ਦੁਪਹਿਰ ਜੇ ਨੂੰ ਹੌਲੀ ਹੌਲੀ ਹੋ ਜਾਂਦਾ ਸ਼ਾਮ ਜੇ ਨੂੰ ਜਦੋਂ ਬਾਹਲਾ ਥੱਕ ਜਾਂਦਾ ਅਤੇ ਉਦੋਂ ਉਹ ਨੀਵੀਂ ਪਾ ਕੇ ਖੜ੍ਹ ਜਾਂਦਾ ਹੌਰਨ ਮਾਰਦਾ ਕੋਈ ਬੰਦਾ ਅਤੇ ਉਹਨੂੰ ਗਾਉਂਦਾ ਵੀ ਭਾਈ ਮੈਂ ਕੀ ਕਰਾਂ ਉਹਨੂੰ ਕਹਿੰਦਾ ਵੀ ਲੰਘਣਾ ਕਹਿੰਦਾ ਹਾਂ ਕਹਿੰਦਾ ਵੀ ਲੰਘ ਜਾ
ਇਹ ਹਾਲ ਸਾਡਾ ਉੱਥੇ ਭਾਰਤ ਦੇ ਵਿੱਚ ਹੋਇਆ ਪਿਆ। ਇੰਨਾ ਕੁ ਬੁਰਾ ਹਾਲ ਮੇਰਾ ਖਿਆਲ ਅਸੀਂ ਨਹੀਂ ਪਹਿਲਾਂ ਕਦੇ ਦੇਖਿਆ ਕਿਸੇ ਚੀਜ਼ ਦਾ ਹੁੰਦਾ ਹੋਇਆ। ਇੱਕ ਇਨਫੋਰਮੇਸ਼ਨ ਜਾਣਕਾਰੀ ਜਿਹੜੀ ਤੁਹਾਨੂੰ ਦੇਣੀ ਸੀਗੀ ਉਹ ਮੈਂ ਮੇਰੇ ਖਿਆਲ ਬ੍ਰੇਕ ਤੋਂ ਬਾਅਦ ਦੇਵਾਂਗਾ, ਕਿਉਂਕਿ ਬਹੁਤ ਸਾਰੇ ਸਮਾਗਮ ਜਿਹੜੇ ਚੱਲ ਰਹੇ ਨੇ ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਾਲ ਦੀ ਨਾਲ, ਅਤੇ ਨਾਲ ਦੀ ਨਾਲ ਹੋਰ ਵੀ ਬਹੁਤ ਸਾਰੇ ਸਮਾਗਮ ਜਿਹੜੇ ਹਰ ਜਗ੍ਹਾ ਹੋ ਰਹੇ ਨੇ ਗੁਰੂ ਘਰਾਂ ਦੇ ਵਿੱਚ, ਉਹਨਾਂ ਦੀ ਜਾਣਕਾਰੀ ਦੇਣਾ ਸਾਡਾ ਫਰਜ਼ ਬਣਦਾ। ਅਸੀਂ ਜਿੱਥੋਂ ਕਿਤੇ ਰਿਕਾਰਡ ਕਰਕੇ ਕੋਸ਼ਿਸ਼ ਕਰੀਦੀ ਹੈ ਤੁਹਾਡੇ ਰੂਬਰੂ ਵੀ ਕਰੀਏ, ਅਤੇ ਨਾਲ ਦੀ ਨਾਲ ਅਸੀਂ ਇਹ ਗੱਲ ਕਰੀਦੀ ਗੁਰਦੁਆਰਾ ਸਾਹਿਬ ਸੰਤ ਸਾਗਰ ਸੈਕਰਾਮੈਂਟੋ ਦੇ ਵਿੱਚ, ਉੱਥੇ ਵੀ ਸਮਾਗਮ ਚੱਲ ਰਹੇ ਨੇ। ਭਾਈ ਹਰਜਿੰਦਰ ਸਿੰਘ ਜੀ ਰੋਜ਼ ਸ਼ਾਮ ਨੂੰ ਕੀਰਤਨ ਕਰਦੇ ਨੇ, ਕੱਲ੍ਹ ਬੁੱਧਵਾਰ ਤੋਂ ਸ਼ੁਰੂ ਹੋਏ ਨੇ ਅਤੇ ਐਤਵਾਰ ਤੱਕ ਚੱਲਣੇ ਨੇ। ਪੂਰੀ ਰੂਪਰੇਖਾ ਕੀ ਹੈ ਉਹ ਅਸੀਂ ਬ੍ਰੇਕ ਤੋਂ ਬਾਅਦ ਨਰਿੰਦਰਪਾਲ ਸਿੰਘ ਹੁੰਦਲ ਸਾਡੇ ਨਾਲ ਜੁੜਨਗੇ, ਉਹਨਾਂ ਨਾਲ ਗੱਲ ਕਰਾਂਗੇ। ਫਿਲਹਾਲ ਬ੍ਰੇਕ ਲੈਂਦੇ ਹਾਂ, ਦੇਖਦੇ ਰਹੋ ਜਸ ਪੰਜਾਬੀ। ਹਾਜ਼ਰ ਹੈ ਜੀ ਇੱਕ ਵਾਰ ਫਿਰ, ਅਤੇ ਮੇਰੇ ਖਿਆਲ ਇਸ ਸਮੇਂ ਅਗਰ ਗੁਰਦੁਆਰਾ ਸੰਤ ਸਾਗਰ ਦੀ ਗੱਲ ਕਰੀਏ ਤਾਂ ਉੱਥੇ ਕੀਰਤਨ ਚੱਲ ਰਿਹਾ ਹੋਗਾ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਦਾ, ਅਤੇ ਡਿਟੇਲ ਮੈਂ ਹੀ ਪੜੂੰਗਾ ਜੀ ਫੋਨ ਤੋਂ, ਪਰ ਉਸ ਤੋਂ ਪਹਿਲਾਂ ਇੱਕ ਕਾਲ ਲੈ ਲਵਾਂ ਜੀ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਆਉਂਦੇ ਰਹੋ ਜੀ। ਹਾਂਜੀ ਜੀ ਸਤਿ ਸ਼੍ਰੀ ਅਕਾਲ ਜੀ, ਟੀਵੀ ਦੀ, ਹਾਂਜੀ ਹਾਂਜੀ ਟੀਵੀ ਦੀ ਆਵਾਜ਼ ਕੱਟ ਕਰ ਦਿਓ, ਕੱਟ ਕਰ ਦਿਓ, ਹੋ ਗਈ। ਹਾਂਜੀ ਸਰ, ਕੌਣ ਬੋਲਦੇ ਜੀ? ਹਾਂਜੀ ਮੈਂ ਸੁਰਿੰਦਰ ਸਿੰਘ ਬੋਲਦਾ ਇੱਥੇ ਯੂਨੀਵਰਸਿਟੀ ਕੈਲੀਫੋਰਨੀਆ ਤੋਂ। ਜੀ ਜੀ ਲਾਈਵ ਹੋ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਮੈਂ ਤੁਹਾਡਾ ਪ੍ਰੋਗਰਾਮ ਵਾਚ ਕਰਦਾ ਪਿਆ ਸੀ। ਤੁਸੀਂ ਇੱਕ ਸਵਾਲ ਕੀਤਾ ਸੀਗਾ ਬਈ ਜੇ ਜਿਨ੍ਹਾਂ ਨੇ ਕਿਸੇ ਨੇ ਵੀ ਦੋਨੇ ਡੋਜ਼ ਲਵਾਈਆਂ ਆ ਤੇ ਉਹਨੂੰ ਵੀ ਕਿਸੇ ਨੂੰ, ਮੈਂ ਉਹ ਦੱਸਣਾ ਚਾਹੁੰਦਾ ਸੀ ਮੈਂ ਦੋਨੇ ਡੋਜ਼ ਲਵਾਈਆਂ ਸੀਗੀਆਂ ਤੇ ਫਿਰ ਵੀ ਮੈਨੂੰ ਹੋ ਗਿਆ ਸੀਗਾ। ਅੱਛਾ, ਕਿੰਨੀ ਦੇਰ ਬਾਅਦ ਫਿਰ ਜੀ ਕਿੱਥੋਂ ਮਤਲਬ ਕਿ ਲੱਗਿਆ ਇਹ ਵੀ, ਕਿਤੇ ਬਾਹਰ ਬੂਰ ਗਏ ਸੀ ਕਿੱਦਾਂ ਮਤਲਬ? ਇੱਕ ਮੇਰੀ ਜਿਹੜੀ ਸੈਕਿੰਡ ਡੋਜ਼ ਲੱਗੀ ਸੀ ਮਾਰਚ ਵਿੱਚ ਲੱਗੀ, ਮਾਰਚ ਪਹਿਲੀ ਨੂੰ ਲੱਗੀ ਸੀਗੀ। ਅੱਛਾ ਜੀ। ਤੇ ਮੈਨੂੰ ਜਿਹੜਾ ਕਰੋਨਾ ਦੇ ਸਿਮਟਮ ਹੋਏ ਸੀਗੇ ਇਹ ਜਾ ਕੇ ਸੀ ਅਪ੍ਰੈਲ 9 ਨੂੰ। ਅੱਛਾ ਜੀ, ਅੱਛਾ, ਇੰਨੀ ਦੇਰ ਬਾਅਦ ਫਿਰ ਹੋ ਗਏ। ਹਾਂਜੀ, ਕੀ ਕਾਰਨ ਲੱਗਿਆ ਜੀ, ਕੀ ਦੱਸਿਆ ਉਹਨਾਂ ਨੇ ਡਾਕਟਰਾਂ ਨੇ, ਕਾਰਨ ਕੀ ਦੱਸਿਆ ਵੀ ਕਿਵੇਂ ਹੋ ਗਏ, ਜਾਂ ਤੁਸੀਂ ਬਾਹਰ ਅੰਦਰ ਗਏ ਜਾਂ ਬਿਨਾਂ ਮਾਸਕ ਤੋਂ ਗਏ ਜਾਂ ਕੀ ਚੱਕਰ ਹੈ, ਪਤਾ ਹੀ ਨਹੀਂ ਕੁਛ? ਮੈਂ ਬਾਹਰ ਅੰਦਰ ਤਾਂ ਨਹੀਂ ਗਿਆ, ਪਰ ਮੋਸਟਲੀ ਮੈਂ ਜਦੋਂ ਜੇ ਬਾਹਰ ਜਾਂਦਾ ਵੀ ਤੇ ਮਾਸਕ ਤੋਂ ਬਗੈਰ ਨਹੀਂ ਜਾਂਦਾ। ਉਹ ਅੱਛਾ ਜੀ, ਫਿਰ ਵੀ ਮਤਲਬ? ਤੇ ਮੈਂ ਫਿਰ ਡਾਕਟਰ ਹੁਣਾਂ ਨੂੰ ਪੁੱਛਿਆ ਸੀ ਵੀ ਇਹ ਕੀ ਗੱਲ, ਕੀ ਕਹਿੰਦੇ ਵੀ, ਕਹਿੰਦੀ ਜਿਹੜੀ ਵੈਕਸੀਨ ਹੈਗੀ ਉਹ 95% ਜਿਹੜੀ ਹੈਗੀ ਆ। ਤੁਸੀਂ 5% ਜਾ ਗਏ, 5% ਦੇ ਵਿੱਚ ਤੁਸੀਂ ਆ ਗਏ, 5% ਜਾ ਗਏ ਜੀ। ਚਲੋ, ਪਰਮਾਤਮਾ ਭਲੀ ਕਰੇ ਜੀ, ਬਚਾ ਧਿਆਨ ਰੱਖੋ ਆਪਣਾ, ਬਹੁਤ ਮਿਹਰਬਾਨੀ ਨਾਲ ਦੀ ਨਾਲ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 400ਵੀਂ ਸਾਲਾ ਜਿਹੜੀ ਹੈਗੀ ਜਨਮ ਸ਼ਤਾਬਦੀ, ਉਹਨਾਂ ਦੇ ਸੰਬੰਧ ਦੇ ਵਿੱਚ ਗੁਰਦੁਆਰਾ ਸੰਤ ਸਾਗਰ ਸੈਕਰਾਮੈਂਟੋ ਦੇ ਵਿੱਚ ਸਮਾਗਮ ਜਿਹੜੇ ਕੱਲ੍ਹ ਤੋਂ ਸ਼ੁਰੂ ਹੋ ਚੁੱਕੇ ਨੇ, 7, 8 ਤੇ 9 ਮਈ ਨੂੰ ਮੇਨ ਜਿਹੜਾ ਗੁਰੂ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ, ਆਰੰਭ ਕੀਤੇ ਹੋਣਗੇ ਅਖੰਡ ਪਾਠ ਸਾਹਿਬ। ਅਤੇ ਕੀਰਤਨ ਦੀ ਗੱਲ ਕਰੀਏ ਤਾਂ 5 ਮਈ ਤੋਂ 8 ਮਈ ਤੱਕ ਸ਼ਾਮ 6:30 ਤੋਂ 8 ਵਜੇ ਪੈਸੀਫਿਕ ਟਾਈਮ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ ਰੋਜ਼ ਕੀਰਤਨ ਕਰਨਗੇ, ਅਤੇ 9 ਮਈ ਨੂੰ ਸ਼ੁੱਕਰਵਾਰ ਜਿਹੜੇ ਹੈਗੇ ਨੇ ਉਹ ਭਾਈ ਸਾਹਿਬ ਸ਼੍ਰੀਨਗਰ ਵਾਲੇ ਜਿਹੜੇ 11:30 ਤੋਂ 12:30 ਤੱਕ ਕੀਰਤਨ ਕਰਨਗੇ। ਸੋ ਬਾਬਾ ਸੱਜਣ ਸਿੰਘ ਜੀ ਉਹਨਾਂ ਦੁਆਰਾ ਸਥਾਪਿਤ ਹੈਗਾ ਗੁਰਦੁਆਰਾ, ਉਹ ਵੀ ਉਚੇਚੇ ਤੌਰ 'ਤੇ ਪਹੁੰਚ ਰਹੇ ਨੇ, ਸੋ ਤੁਸੀਂ ਵੀ ਪਹੁੰਚ ਸਕਦੇ ਹੋ, ਅਤੇ ਨਾਲ ਦੀ ਨਾਲ ਕੋਈ ਜਾਣਕਾਰੀ ਚਾਹੁੰਦੇ ਹੋ ਤਾਂ ਕਾਲ ਕਰ ਸਕਦੇ ਹੋ ਨਰਿੰਦਰਪਾਲ ਸਿੰਘ ਹੁੰਦਲ ਜੀ ਨੂੰ, 9164320930 ਇੱਥੇ ਕਾਲ ਕਰ ਸਕਦੇ ਜੀ ਉਹਨਾਂ ਨੂੰ। ਹੁਣ ਕਿਉਂਕਿ ਕੀਰਤਨ ਇਸ ਸਮੇਂ ਲਗਭਗ ਚੱਲ ਰਿਹਾ ਹੋਏਗਾ ਅਤੇ ਇਸ ਕਰਕੇ ਉਹ ਬਿਜ਼ੀ ਹੋਣਗੇ, ਅਤੇ ਮੈਂ ਪ੍ਰੋਗਰਾਮ ਦੀ ਸਮਾਪਤੀ ਤੋਂ ਪਹਿਲਾਂ ਇੱਕ ਵਾਰ ਫਿਰ ਆ ਜਿਹੜੀ ਹੁਣ ਲਾਸਟ ਕਾਲ ਸਾਡੀ ਆਈ ਸੀ ਉਹਦੇ 'ਤੇ ਥੋੜ੍ਹੀ ਜਿਹੀ ਗੱਲ ਕਰਨੀ ਜ਼ਰੂਰ ਚਾਹੁੰਦਾ ਵਾਇੰਡ ਅਪ ਕਰਨ ਤੋਂ ਪਹਿਲਾਂ, ਕਿ ਇੱਕ ਤਾਂ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਵੀ ਡਾਕਟਰਾਂ ਨੇ ਕਿਹਾ ਵੀ ਤੁਸੀਂ 5% ਦੇ ਵਿੱਚ ਆ ਗਏ, ਇਹ ਅਮੈਰੀਕਾ ਦੇ ਵਿੱਚ ਹੋ ਸਕਦਾ ਕੋਈ ਇੱਕ ਅੱਧਾ ਇਸ ਤਰ੍ਹਾਂ ਦਾ ਕੇਸ ਹੋ ਗਿਆ ਹੋਵੇ, ਹੋ ਜਾਂਦਾ ਹੋਵੇ, ਪਰ ਮੈਂ ਜਿੰਨਾ ਕੁ ਮਿਲੇ ਗਿਲੇ ਅਸੀਂ ਸਾਡੇ, ਮੈਂ ਕੱਲ੍ਹ ਵੀ ਕਾਫੀ ਬਹੁਤ ਸਾਰੇ ਲੋਕਾਂ ਨੂੰ ਅਸੀਂ ਮਿਲੇ ਹਾਂ, ਪਰ ਸਭ ਦੇ ਤਕਰੀਬਨ 90% ਲੋਕ ਜਿਹੜੇ ਮਿਲੇ ਨੇ ਉਹਨਾਂ ਨੇ ਇਹੀ ਕਿਹਾ ਵੀ ਅਸੀਂ ਵੀ ਕਰੋਨਾ ਦੀ ਭੇਟ ਚੜ੍ਹ ਚੁੱਕੇ ਹਾਂ, ਸਾਨੂੰ ਕਰੋਨਾ ਹੋ ਚੁੱਕਾ। ਅਤੇ ਜਿੰਨੇ ਡੋਜ਼ ਲੱਗੇ ਵਾਲੇ ਨੂੰ ਮਿਲੇ ਆ ਉਹਨਾਂ ਨੇ ਵੀ ਕਿਸੇ, ਸਾਰਿਆਂ ਨੂੰ ਮੈਂ ਪੁੱਛਿਆ, ਸਪੈਸ਼ਲ ਇਹ ਸਵਾਲ ਪੁੱਛਦਾ ਮੈਂ ਹਰ ਜਗ੍ਹਾ ਕਿ ਕਿਸੇ ਜਾਣ ਪਛਾਣ ਵਾਲੇ ਨੂੰ ਕਿਤੇ ਲੱਗਿਆ ਹੋਵੇ ਵੀ ਦੋਨੋਂ ਡੋਜ਼ ਲੱਗ ਗਈਆਂ ਅਤੇ ਫਿਰ ਵੀ ਹੋ ਗਿਆ ਹੋਵੇ, ਅਤੇ ਕਿਤੇ ਇਹੋ ਜਿਹਾ ਦੇਖਣ ਸੁਣਨ ਨੂੰ ਨਹੀਂ ਮਿਲਿਆ। ਪਰ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀ ਡੋਜ਼ ਲਵਾਉਣੀ ਬਹੁਤ ਜ਼ਰੂਰੀ ਆ, ਅਮੈਰੀਕਾ ਦੀ ਪੂਰੀ ਕੋਸ਼ਿਸ਼ ਹੈ ਕਿ ਜਿਹੜਾ 4 ਜੁਲਾਈ ਆਉਣਾ ਉਦੋਂ ਤੱਕ ਅਸੀਂ ਪੂਰਾ ਅਮੈਰੀਕਾ ਐਂ ਰਵਾਂ ਕਰ ਦੇਣਾ, ਪੂਰਾ ਕਰੋਨਾ ਜਿਹੜਾ ਉਹਦਾ ਖਾਤਮਾ ਤਕਰੀਬਨ ਇਹ ਕਹਿੰਦੇ ਨੇ ਕਰ ਦੇਣਾ। ਚਲੋ ਖਤਮ ਨਹੀਂ ਵੀ ਹੁੰਦਾ, ਅਗਰ 80% ਲੋਕ ਵੀ ਵੈਕਸੀਨ ਲਵਾ ਲੈਂਦੇ ਆ ਤਾਂ ਮੇਰੇ ਖਿਆਲ ਕਹਿੰਦੇ ਕਾਫੀ ਸੇਫ ਉਹਦੇ ਨਾਲ ਬਾਕੀ ਲੋਕ ਹੋ ਜਾਂਦੇ ਨੇ। ਬਾਈਡਨ ਸਾਹਿਬ ਨੇ ਵੈਸੇ ਕਿਹਾ ਸੀਗਾ ਵੀ ਜਿਨ੍ਹਾਂ ਨੇ ਦੋਨੋਂ ਡੋਜ਼ ਲੱਗ ਗਈਆਂ ਉਹਨਾਂ ਨੂੰ ਮਾਸਕ ਜ਼ਿਆਦਾ ਪਾਉਣ ਦੀ ਲੋੜ ਨਹੀਂ, ਪਰ ਕਿਤੇ ਭੀੜ ਵਾਲੇ ਇਲਾਕੇ ਜਾਂਦੇ ਹੋ ਤਾਂ ਮਾਸਕ ਜ਼ਰੂਰ ਪਾਉਣਾ ਚਾਹੀਦਾ। ਸੋ ਮੁੱਖ ਦੀ ਗੱਲ ਤਾਂ ਇਹੀ ਹੈ ਜੀ, ਸਾਨੂੰ ਧਿਆਨ ਰੱਖਣਾ ਪਏਗਾ। ਭਾਰਤ ਦੇ ਵਿੱਚ ਅਸੀਂ ਕਹਿ ਸਕਦੇ ਕੋਈ ਵਿਸ਼ਵਾਸ ਨਹੀਂ ਹੈ ਜੀ, ਕਰੋਨਾ ਅਸਲੀ ਹੈ ਕਿ ਨਕਲੀ ਹੈ ਕੋਈ ਵਿਸ਼ਵਾਸ ਨਹੀਂ ਹੈ, ਵੈਕਸੀਨ ਅਸਲੀ ਹੈ ਕਿ ਨਕਲੀ ਹੈ, ਪਰ ਉੱਥੇ ਕੇਸ ਬਹੁਤ ਹੋ ਰਹੇ ਨੇ, ਉਹਦਾ ਜ਼ਮੀਨ ਅਸਮਾਨ ਦਾ ਫਰਕ ਸਾਡੇ ਇਸ ਮੁਲਕ ਦਾ ਅਤੇ ਸਾਡੇ
उस मुल्क का। सो जिथे भी है रोस्त है जिथे भी रिश्तेदार दोस्त मित्र कोई है सारियां नूं यही सलाह दिओ भी ध्यान रखो अपना और ध्यान रखण दे नाल ही बचा है बचा दे विच ही बचा है सावधानी हटी ते दुर्घटना घटी। सो उम्मीद करदा जी अज्ज दा प्रोग्राम तुहानूं ठीक लग्गिया होएगा ईमेल कर सकते हो मैनूं किसी भी जानकारी लई जां कोई गलबात चाहुंदे हो प्रोग्राम कोई करवाना चाहुंदे हो क्योंकि इस प्रोग्राम जिहड़े शुरू हो चुके ने बहुत सारे और असीं लाइव भी किए ने जस पंजाबी दे पिछले दिनों दे विच काफ़ी समागम धार्मिक प्रोग्राम तुहानूं सीधा प्रसारण भी दिखाया सीगा। सो तुसीं किसी भी कोई प्रोग्राम करवाना चाहुंदे हो जां कोई ईवेंट हैगी है तुहाडे कोल तां जरूर संपर्क कर सकदे हो खबर हैगी आ तां वी संपर्क कर सकदे हो खबरां दा कोई पैसा असीं चार्ज नहीं करदे पर जिहड़ा गुरु घरां दे लाइव प्रोग्राम असीं करदे हां उहनां दे जरूर खर्चा जिहड़ा जायज़ हुंदा उह असीं लईदा जायज़ खर्चा ज़्यादा नहीं। सो सारी गलबात वास्ते ईमेल कर सकते हो jaggi@justbroadcasting.com जां फिर info@justbroadcasting.com फेसबुक ट्विटर तो इलावा वट्सएप नंबर मेरा सैल नंबर सब कोल हैगा 209-450-3332 किते भी संपर्क कर सकते हो। अखीर दे सब नूं प्यार भरी सति श्री अकाल खुश रहो खुश रखो रब रखा जीवे पंजाबी नानक नाम चढ़दी कला तेरे भाणे सरबत दा भला।